ਬਾਲ ਯਾਰ ਮੁੰਡਿਆ ਰਾਜਕੋਟ ਦੀ ਟੀਮ ਜਿਹੜੀ ਜੇਤੂ ਰਹੀ ਹੈ ਬਹੁਤ ਵੱਡੀਆਂ ਮੁਬਾਰਕਾਂ ਨੇ ਔਰ ਆਓ ਜੀ ਚੋਗੋ ਦੇ ਬਾਂਕੇਵਾਲ ਇੱਕ ਵਧੀਆ ਮੁਕਾਬਲਾ ਜਿਹੜਾ ਖੇਡਿਆ ਜਾਣਾ ਹੈ ਔਰ ਇੱਧਰਲੇ ਪਾਸੇ ਵੀ ਬੜਾ ਸਿਰੇ ਦਾ ਮੈਚ ਹੈ ਜਿਹੜੀ ਟੀਮ ਇੱਧਰ ਮੈਂ ਤੱਕੜਾ ਦੀ ਲਾਈ ਵਾਲੇ ਪਾਸੇ ਖੇਡ ਰਹੀ ਹੈ ਜਰਗੜੀ ਦੀ ਟੀਮ ਹੈ ਆਹ ਚੱਲਦੇ ਹੋਏ ਮੈਚ ਦੇ ਵਿੱਚੋਂ ਜੇਕਰ ਜਰਗੜੀ ਦੀ ਟੀਮ ਜੇਤੂ ਹੁੰਦੀ ਹੈ ਨਿਧਾਨ ਵਾਲੇ ਕਿੱਤੇ ਦਾ ਸਨਮਾਨ ਗੈਰੀ ਕਹਿੰਦਾ ਧਮੱਦੀ ਵਾਲਾ ਵੀ ਆਪਾਂ ਇੱਕ ਸੋਹਣੇ ਬਾਲ ਪੇਪਰ ਦੇ ਨਾਲ ਕਰਨਾ ਹੈ ਔਰ ਨਾਲ ਲੱਭੋ ਲੱਭੇ ਦਾ ਸਨਮਾਨ ਚੋਗੋ ਵਾਲੇ ਦਾ ਔਰ ਨਾਲ ਹਨੀ ਮਾਂਗਿਆ ਜੀ ਦਾ ਸਨਮਾਨ ਵੀ ਭਰਾ ਸਕਦਾ ਗੈਰੀ ਕਹਿੰਦਾ ਧਮੱਦੀ ਵਾਲਾ ਵੀ ਆਪਾਂ ਡਾਲਰ ਹੀ ਖੱਬੇ ਕੰਪ ਨੇ ਕਰਨਾ ਹੈ ਉਹ ਵੀ ਸਾਡਾ ਵੀ ਅੱਜ ਇਸ ਟੂਰਨਾਮੈਂਟ ਨੂੰ ਲਾਈ ਤੱਕ ਰਿਹਾ ਬਹੁਤ ਵੱਡਾ ਧੰਨਵਾਦ ਕਰਾਂਗਾ ਸਾਡੇ ਭਰਾ ਦਾ ਵਧੀਆ ਵਧੀਆ ਸਿੰਧੀ ਵੀਰੇ ਤੁਸੀਂ ਦੱਸੋ ਖੇਡ ਦੇ ਮੈਦਾਨ ਤੋਂ ਤਕੜਾ ਪ੍ਰਦਰਸ਼ਨ ਕਰ ਰਹੇ ਨੇ ਜਰਗੜੀ ਵਰਸੋ ਜੰਡਿਆੜੀ ਮੇਜ਼ਬਾਨ ਟੀਮ ਹੈ ਉਧਰ ਦੇਖਦੇ ਹਾਂ ਵੀ ਸਾਡੇ ਮੰਦੀ ਵਰਗੇ ਔਰ ਕੁਲਜੀਤ ਵਰਗੇ ਐਨ ਵਧੀਆ ਤਕੜਾ ਪ੍ਰਦਰਸ਼ਨ ਕਰ ਰਹੇ ਨੇ ਕਿ ਤੜਕੇ ਉੱਠ ਕੇ ਛੱਡਿਆ ਜਿਹਨਾਂ ਨਿੱਘੇ ਰਵਾਜਾਂ ਦਾ ਸੁੱਖੀ ਕਕਰਾੜੇ ਫੇਰ ਮੁੱਲ ਪੈਂਦਾ ਮਿਹਨਤ ਰਾਜਾਂ ਦਾ ਸੁੱਖੀ ਕਕਰਾੜੇ ਫੇਰ ਮੁੱਲ ਪੈਂਦਾ ਮਿਹਨਤ ਰਾਜਾਂ ਦਾ ਰੱਖੀ ਦਾ ਤਾਂ ਹੱਥ ਇਹਨਾਂ ਦੇ ਸਿਰ ਤੇ ਮੇਰਿਆਂ ਦਾ ਤੂੰ ਰੱਖੀ ਦਾ ਤਾਂ ਹੱਥ ਇਹਨਾਂ ਦੇ ਸਿਰ ਤੇ ਮੇਰਿਆਂ ਦਾ ਔਰ ਵਾਲੀਬਾਲ ਖੇਡਣਾ ਸ਼ੌਕ ਪੰਜਾਬੀ ਸ਼ੇਰਾਂ ਦਾ ਵਾਲੀਬਾਲ ਖੇਡਣਾ ਸ਼ੌਕ ਪੰਜਾਬੀ ਸ਼ੇਰਾਂ ਦਾ ਜਰਗੜੀ ਵਰਸੋ ਜੰਡਾੜੀ ਦੀ ਟੀਮਾਂ ਦੇ ਦਰਮਿਆਨ ਚੋਟੀ ਦਾ ਮੈਚ ਜਿਹੜਾ ਖੇਡਿਆ ਜਾ ਰਿਹਾ ਅਸੀਂ ਫਿਰ ਇੱਕ ਵਾਰ ਸਾਰੇ ਭਰਾ ਜਿੰਨੇ ਵੀ ਸਾਡੇ ਦੇਸ਼ਾਂ ਵਿਦੇਸ਼ਾਂ ਚ ਬੈਠੇ ਹੈ ਸਾਰੇ ਜੀਵਾਂ ਦਾ ਵੱਡਾ ਧੰਨਵਾਦ ਦਲਵੀਰ ਸਿੰਘ ਜੀ ਸਾਡੇ ਆਸਟ੍ਰੇਲੀਆ ਤੋਂ ਉਹਨਾਂ ਦੇ ਨਾਲ ਵੱਡਾ ਵੀਰ
ਜਸਵੀਰ ਸਿੰਘ ਜੀ ਸੋਲੀਆ, ਹਰਪ੍ਰੀਤ ਸਿੰਘ ਜੀ ਸੋਲੀਆ ਔਰ ਸਾਰੇ ਭਰਾ ਵੀਰੇ ਲਾਇਕ ਗੁਰੂ ਹੈਗੀ, ਨਿਰਮਲ ਸਿੰਘ ਜੀ ਕਨੇਡਾ, ਸਤਵਿੰਦਰ ਸਿੰਘ ਜੀ ਸੋਲੀਆ, ਮਨਦੀਪ ਸਿੰਘ ਜੀ ਯੂਕੇ, ਕੁਲਦੀਪ ਸਿੰਘ ਜੀ ਸੋਲੀਆ, ਕੁਲਦੀਪ ਸਿੰਘ ਜੀ ਯੂਐਸਏ, ਗੁਰਪ੍ਰੀਤ ਸਿੰਘ ਜੀ ਯੂਐਸਏ, ਨਵਦੀਪ ਸਿੰਘ ਜੀ ਯੂਐਸਏ, ਬੱਬੂ ਗਿੱਲ ਕਨੇਡਾ, ਸਾਰੇ ਭਰਾਵਾਂ ਦਾ ਗੈਰ ਗੁਣਵਤ ਧੰਨਵਾਦ ਹੈ, ਗੈਰ ਗੁਣਵਤ ਧੰਨਵਾਦ ਹੈ। ਗੁਰਦੀਪ ਸਿੰਘ ਜੀ ਯੂਕੇ ਤੇ ਲਵੀ ਨਿਊਜ਼ੀਲੈਂਡ, ਕਿਹੜੀ ਸਾਈਡ ਬੰਦੂ ਕਨੇਡਾ, ਗੁਰਪ੍ਰੀਤ ਸਿੰਘ ਜੀ ਆਸਟ੍ਰੇਲੀਆ, ਗਗਨ ਗਿੱਲ ਸਾਈਪ੍ਰਸ, ਗਗਨ ਗਿੱਲ ਸਾਈਪ੍ਰਸ ਤੇ ਹਰਪ੍ਰੀਤ ਸਿੰਘ ਜੀ ਆਸਟ੍ਰੇਲੀਆ, ਇਹਨਾਂ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਹੈ, ਜਿਹਨਾਂ ਦਾ ਖੇਡ ਮੇਲੇ ਲਈ ਬਹੁਤ ਵੱਡੇ ਸਹਿਯੋਗ ਨੇ। ਕਹਿੰਦੇ ਤੁਸੀਂ ਖੇਡ ਮੇਲਾ ਜਿੱਦਾਂ ਮਰਜ਼ੀ ਕਰੋ, ਹਮੇਸ਼ਾ ਤੁਹਾਡੇ ਨਾਲ ਖੜੇ ਹੈ ਸਰਦਾਰ ਗੁਰਪ੍ਰੀਤ ਸਿੰਘ ਜੀ ਗਿੱਲ ਸਾਹਿਬ। ਧੰਨਵਾਦ ਲਾਡੀ ਉੱਥੇ ਕੋਟ ਪਿਆ ਸੀਗਾ ਤੇ ਕੁਰਸੀ ਤੇ ਰੱਖੀ ਤੇਰੇ ਵਾਲੀ ਤੇ, ਜਦੋਂ ਉੱਥੇ ਬੈਠੇ ਸੀ ਆਪਾਂ ਅਰਸ਼ ਉਰੇ ਆਈ, ਇੱਕ ਮਿੰਟ ਉਰੇ ਆਈ, ਇੱਕ ਗੱਲ ਹੀ ਸੁਣੀ ਮਾੜੀ ਜੀ ਇੱਕ ਮਿੰਟ ਲਈ, ਨਹੀਂ ਨਹੀਂ ਉਰੇ ਤਾਂ ਲਵੀ ਕਰੋ ਸ਼ੁਰੂ ਮੈਚ ਚੋਪੋ ਦੇ ਮੰਗਿਆ
ਜਿਹੜੇ ਖਿਡਾਰੀ ਰਹਿੰਦੇ ਆ ਉਹ ਵੀ ਆ ਜਾਣ ਗਰਾਊਂਡ ਦੇ ਨਾਲ ਹੀ ਅਮਰ ਧਰਮ ਤੋਂ ਵਾਲਾ ਵੀਰ ਇੱਕ ਵਾਰੀ ਜ਼ਰੂਰ ਆ ਕੇ ਮਿਲੋ ਅਮਰ ਧਰਮ ਤੋਂ ਉੱਥੇ ਕੋਲੇ ਚੱਲ ਜਾ ਉੱਥੇ ਲੱਗ ਨੀ ਪਤਾ ਠੀਕ ਆ ਓਏ ਸਮਾਨ ਆ ਓਏ ਉਰੇ ਫੜਾਈ ਉਰੇ ਲੈ ਕੇ ਆਈ ਕਰ ਦੋ ਸ਼ੇਅਰ ਕਰ ਦੋ ਵੀਰੇ ਮੈਚ ਬਹੁਤ ਤਕੜਾ ਲੱਗਿਆ ਇਧਰਲੇ ਪਾਸੇ ਮੈਂ ਤੱਕ ਰਿਹਾ ਮਨਦੀਪ ਹੋਣੀ ਖੇਡਦੇ ਨਵੇਂ ਮੁੰਡੇ ਆਉਣ ਵਾਲੇ ਟਾਈਮ ਦੇ ਵਿੱਚ ਵਧੀਆ ਖਿਡਾਰੀ ਬਣ ਜਾਣਗੇ ਔਰ ਇੱਕ ਪਾਸੇ ਮੈਂ ਤੱਕ ਰਿਹਾ ਵੀ ਜਰਗਰੀ ਗੁਆਂਢੀ ਪਿੰਡ ਹੈ ਦੁਲਾਨ ਵਾਲਾ ਕਦੇ ਕਿੱਦਾਂ ਸੱਦਿਆ ਹੋਇਆ ਹੈ ਕਰੋ ਦਾਸ ਮੇਰਾ ਵੀਰ ਕਿੰਨੇ ਪੁਆਇੰਟਾਂ ਪੈਰ ਨੰਬਰ ਗਰਾਊਂਡ ਦੇ ਕਿੰਨੇ ਹੋ ਗਏ ਛੇ ਦੋ ਛੇ ਕਿੱਧਰ ਹੈ ਉਧਰ ਦੋ ਹਰਮਨ ਵਰਗੇ ਦਸੀ ਵਰਗੇ ਮੈਂ ਤੱਕ ਰਿਹਾ ਵੀ ਮਨਪ੍ਰੀਤ ਵਰਗੇ ਇੱਕ ਵਧੀਆ ਟੀਮ ਦੇ ਵੀ ਤਿਆਰ ਕਰਕੇ ਲੈ ਕੇ ਆਏ ਪਰ ਦੂਜੇ ਪਾਸੇ ਜਿਹੜਾ ਮੁੰਡਾ ਸੈਂਟਰ ਚ ਖੇਡਦਾ ਬੜੀ ਸੋਹਣੀ ਖੇਡ ਦਾ ਮਾਲਕ ਹੈ ਰਾਹੁਲ ਨਾਮ ਹੈ ਮੁੰਡੇ ਦਾ ਔਰ ਇਹਦੇ ਬਾਪੂ ਜਿਹੜੇ ਨੂੰ ਪੂਰੀ ਪੂਰੀ ਖੁੱਲ ਦਿੱਤੀ ਹੋਈ ਹੈ ਵੀ ਸੋਹਣਿਆ ਤੂੰ ਖੇਡ ਰੱਜ ਗਈ ਹੈ ਤੇ ਕਿਸੇ ਗੱਲ ਦੀ ਚਿੰਤਾ ਨਹੀਂ ਕਰਦੀ ਵੀ ਬਾਪੂ ਕਹਿੰਦਾ ਖੇਡ ਪੁੱਤ ਸ਼ੇਰ ਬਣ ਕੇ ਹੈ ਤੇ ਖਾਦਿਆਂ ਯਾਰ ਮੇਰੇ ਰਿਸ਼ਤੇਦਾਰ ਬਾਲ ਸਾਰੇ ਕਰਦੇ ਹੈ ਤੇ ਗੁਣ ਬਿਨਾ ਕੋਈ ਨੀ ਕਿਸੇ ਨੂੰ ਹੋਰ ਵੀਰੇ ਦੋ ਤੇ ਹੈਗਾ ਟਾਈਮ ਆਫ ਪੰਜਾਬ ਲਾਈਵ ਇੱਕ ਨੰਬਰ ਤੇ ਹੈਗਾ ਸ਼ੇਰੇ ਪੰਜਾਬ ਦੇ ਸ਼ਾਹ ਲਓ ਮੈਂ ਇੱਕ ਵੀ ਨਹੀਂ ਕਰਦਾ ਦੋ ਨੰਬਰ ਤੇ ਹੈਗਾ ਟਾਈਮ ਆਫ ਪੰਜਾਬ ਧੌਲਵਾ ਦੇ ਪਿੰਡ ਦਾ ਤਰਨਾ ਨਵੀਂ ਉਮਰ ਦਾ ਤੇ ਟੋਟੀ ਦਾ ਮੱਲਾ ਹੈ ਜਿਹਨੇ ਹੁਣ ਨੰਬਰ ਦਾ ਵਾਧਾ ਕਰ ਦਿੰਦਾ ਹੈ ਚਿੰਤਾ ਵੀ ਨਹੀਂ ਟੀਮ ਦੇ ਲਈ ਔਰ ਇੱਧਰ ਮੈਂ ਪਾਸੇ ਜਰਗਰੀ ਪਿੰਡ ਹੈ ਇੱਕ ਵਧੀਆ ਮੈਚ ਇੱਕ ਨੰਬਰ ਗਰਾਊਂਡ ਦੇ ਦੋ ਨੰਬਰ ਗਰਾਊਂਡ ਦੇ ਕਰੀਏ ਮੈਚ ਸ਼ੁਰੂ ਕਿਉਂਕਿ ਬੋਲ ਲਾਉਂਦਾ ਨਾ ਕਮੈਂਟ ਆ ਬੋਲ
ਕੱਲ ਨੰਬਰਦਾਰ ਨੂੰ ਮੈਂ ਬੇਨਤੀ ਕਰਾਂਗਾ, ਨੰਬਰਦਾਰ ਇੱਕ ਮਿੰਟ ਆਈ ਮੇਰਾ ਵੀਰ ਬਣ ਕੇ, ਮੈਂ ਵੀਰ ਬਣ ਕੇ ਪ੍ਰਸ਼ਾਦਾ ਛੱਕ ਲਵਾਂ ਨੰਬਰਦਾਰ। ਚੀਤਾ ਨਹੀਂ ਆਇਆ ਬਾਈ, ਚੀਤਾ ਨਹੀਂ ਆਇਆ ਬਾਈ, ਨੰਬਰ ਕਿੰਨੇ ਕਿੰਨੇ ਸੋਹਣੇ ਵੀ ਦੱਸੀ ਕਰਾ, ਤਿੰਨ ਤੇ ਦੋ, ਦੋ ਪਰੇ ਆ ਛੇ ਇੱਧਰ, ਤਿੰਨ ਛੇ ਛੇ ਨੰਬਰ ਖੋਦੀ ਦੀ ਕੀ ਹੁੰਦੇ ਆ, ਤੇ ਦੋ ਨੰਬਰ ਜਿਹੜੇ ਆਨੰਦਗੜ੍ਹ ਦੀ ਕੀ ਹੁੰਦੇ ਆ, ਛੋਟੂ ਮਾਜਰਾ ਆਇਆ ਬਈ, ਛੋਟੂ ਮਾਜਰਾ ਉਹ ਬਾਲ ਆ ਹਰਮਨ ਯਾਰ, ਬਹੁਤ ਤਕੜੀ ਬਾਲ ਸਿੱਟੀ ਹਰਮਨ ਨੇ, ਤਿੰਨ ਹੋ ਗਏ, ਤੀਜੇ ਨੰਬਰ ਵੀ ਜੁੜ ਗਿਆ ਉਪਰਾ ਸਵਾਰਪੁਰ ਵਾਲਾ, ਕਹਿੰਦੇ ਸੱਤਾ ਖੇਡਦਾ ਅੱਜ ਤੱਕ ਤੇ ਕਹਿੰਦੇ ਵੱਡੇ ਹੁੰਦੇ ਆ ਤੇ ਗੱਲਾਂ ਕਹਿੰਦੇ ਵੱਡੀਆਂ ਨੇ, ਖੇਡਦੇ ਆ ਨਾਲ ਗਰਗੜੀ ਦੀ ਟੀਮ ਦਾ ਮੈਚ ਆ, ਆਓ ਮੈਚ ਵੀ ਤਾਪਦਾ ਤੇ ਪਿੰਡ ਦੀ ਟੀਮ ਲਈ ਸੈਂਟਰ ਵਿੱਚ ਕਹਿੰਦੇ ਕਰਨੇ ਮੁੰਡਾ ਢਾਲ ਮੰਗ ਵਾਲਾ ਲਵੀ ਬਿਕਰੀ ਕਰੀ, ਅਸੀਂ ਕਿੰਨੇ ਕਿੰਨੇ ਨੰਬਰ ਨੇ, ਦੋ ਨੰਬਰ ਤੇ ਹੈਗਾ ਟਾਈਮ ਆਫ ਪੰਜਾਬ, ਇੱਕ ਨੰਬਰ ਤੇ ਸ਼ੇਰੇ ਪੰਜਾਬ ਟ੍ਰੇਡੀਸ਼ਨ ਹੈ, ਗੱਲ ਕਹਿੰਦੇ ਟਿਕਾਣੇ ਲੱਗ ਜੂਗੀ, ਆਹ ਕਹਿੰਦੇ ਤਰਨ ਨੰਬਰ ਖੋਰ ਮੁੜ ਗਿਆ ਜਗਾਲੀ ਦੀ ਟੀਮ ਦੇ ਖਾਤੇ ਦੇ ਵਿੱਚ, ਨੰਬਰ ਕਹਿੰਦੇ ਖੋਰ ਜੁੜ ਗਿਆ, ਦਸਵਾਂ ਨੰਬਰ ਜੁੜ ਗਿਆ ਜੀ ਦਸ, ਤੇ ਸਾਹਮਣੇ ਕਹਿੰਦੇ ਤੇਰਾਂ ਦੀ ਟੱਕਰ ਹੈ, ਆਓ ਦਸਵੇਂ ਤੋਂ ਹੁਣ ਗਿਆਰਵਾਂ ਕਿਹਨੇ ਕਰ ਦੇਣਾ ਜਗਾਲੀ ਵਾਲੇ ਨੇ, ਗੱਲਾਂ ਕਹਿੰਦੇ ਸਮੇਂ ਦੀਆਂ ਹੋਣਗੀਆਂ ਸਮੇਂ ਨੂੰ ਲਾਣ ਹੈ, ਨੰਬਰ ਲਾ ਜਾਓ ਕੋਈ ਨਾ।
ਪੁਆਇੰਟ ਵੀਰੇ 4-7 ਪੁਆਇੰਟ ਆ ਵੀਰੇ, 4 ਪੁਆਇੰਟ ਆਨੰਦਗੜ੍ਹ, 7 ਪੁਆਇੰਟ ਖੁਰਦੀ ਦੇ। ਲਾਡੀ ਬਈ ਅਭੀ ਨੌਸ ਨਹੀਂ ਹੋਇਆ ਬਦਸ਼ੇ ਕ੍ਰਿਕਟ ਮੈਚ। ਪੁਆਇੰਟ ਵੀਰੇ 4-7 ਆ ਮੇਰੇ ਹਿਸਾਬ ਨਾਲ, 4 ਪੁਆਇੰਟ ਆਨੰਦਗੜ੍ਹ, 7 ਪੁਆਇੰਟ ਬਦਸ਼ਕਰੀ ਕੇ। ਖਾਲਾ ਰੋਟੀ ਰੋਟੀ ਸੁਣੇ ਵਿੱਚੋਂ ਵੀ ਇੱਥੇ ਮੈਂ ਜਿਹੜਾ ਆਪਾਂ ਕਰਾ ਦਈਏ ਜੀ, ਅਰਜਾਟਾਪੁਰ ਬੋਲਦੇ ਸੀ ਜਿਹੜੇ ਮੈਚ ਹੁਣੇ ਹੁਣ ਹੋਇਆ ਨਾ, ਜੰਡਿਆਲੀ ਵਰਸੋਂ ਹੋ ਜੜਗਰੀ ਦੀਆਂ ਟੀਮਾਂ ਦੇ ਦਰਮਿਆਨ,
ਜੰਗਾਲੀ ਬਾਜੀ ਵਾਲੀ ਆਓ ਵੀਰੋ ਜਗੜੀ ਮੌਜੂਦ ਤੇ ਰੱਬੋ ਦੀ ਟੀਮਾਂ ਉਹਦੀ ਕਲੰਬਰ ਗੌਰ ਕੌਰ ਜਗੜੀ ਮੌਜੂਦ ਤੇ ਰੱਬੋ ਵਾਲੇ ਮੁੰਡੇ ਜੋਗੀ ਤੋਂ ਪਹਿਲਾਂ ਵੀਰੇ ਇੱਕ ਨੰਬਰ ਗਰਾਊਂਡ ਜਾਵੋ ਜੀ ਲਵੀ ਮੰਗੇ ਜਿੰਨੇ ਆ ਗਏ ਕਹਿ ਦੇਗਾ ਰੱਬਾਂ ਨੂੰ ਹੁਣ ਤੇ ਉਹਨਾਂ ਨੂੰ ਖੇਡਣਾ ਪੈਣਾ ਆਪਦੀ ਚੌਕੀ ਬਾਲ ਜੀ ਉਧਰੋਂ ਗੁਰੂ ਘਰ ਲੰਗਰ ਜਿਹੜਾ ਪਿੰਡ ਵਰਤਾਇਆ ਉਹਦੀ ਗੁਰਤੇ ਇੱਕ ਗੱਲ ਕਹਿਣੀ ਉਸਨੇ ਵੀਰ ਉਧਰ ਬਾਅਦ ਟੂਰਨਾਮੈਂਟ ਜਿਹੜੇ ਬੋਲੀ ਹੋਈ ਹੈ ਪਰ ਪ੍ਰਬੰਧ ਜਿਹੜਾ ਤੁਹਾਡਾ ਲੰਗਰ ਦਾ ਹੁੰਦਾ ਤੇ ਕਈ ਵਾਰੀ ਇੱਕ ਵਿਆਹ ਹੀ ਕਰਦੇ ਨੇ ਟੂਰਨਾਮੈਂਟ ਕਾਹਦਾ ਕਰਾਉਣੇ ਮੁੰਡੇ ਇੱਕ ਤਰ੍ਹਾਂ ਦਾ ਵਿਆਹ ਹੀ ਰੱਖ ਲੈਂਦੇ ਆ ਲਾਲੀ ਯਾਰ ਵਿੱਚ ਤਾੜੀਆਂ ਦਾ ਲੰਗਰ ਦਾ ਪ੍ਰਬੰਧ ਵਧੀਆ ਲੱਗਿਆ ਪਹਿਲਾਂ ਇੱਕ ਵਾਰੀ ਤਾੜੀਆਂ ਮਾਰਦੇ ਜੋਰ ਦੇਣੇ ਦੇ ਵੀਰੋ ਬਹੁਤ ਵੱਡਾ ਜਿਹੜਾ ਧੰਨਵਾਦ ਲਾਲੀ ਖਰਬਰ ਉੱਧਰ ਕਿੰਨੇ ਕਿੰਨੇ ਨੰਬਰ ਅਫਸਰ ਹੋ ਵੀਰੇ ਲਾਲੀ ਰਾਜੀ ਤੁਹਾਡੇ ਕੋਲ ਵੀ ਇੱਕ ਮਿੰਟ ਦੇ ਮੈਚ ਸ਼ੁਰੂ ਹੋ ਗਏ ਠੀਕ ਤੇ ਨਹੀਂ ਮਾਂ ਕਹਿੰਦੀ ਵੀ ਉਹਨੂੰ ਬਾਅਦ ਤੋਂ ਬਣਾਉਣਾ ਕਿਉਂਕਿ ਹੁਕਮ ਆ ਜਿਹੜੀ ਪ੍ਰਬੰਧ ਕਰਦਾ ਟਾਈਮ ਬਹੁਤ ਹੋ ਗਿਆ ਹਰਮਨ ਉੱਧਰ ਕਿੰਨੇ ਕਿੰਨੇ ਨੰਬਰ ਮੰਤਰੀ ਨੂੰ ਪੁੱਛ ਕੇ ਦੱਸ ਨੋਦੀ ਖੇਡਦਾ ਜਾਂ ਨਹੀਂ ਦੱਸੋ ਮੇਰਾ ਵੀਰ ਆ ਜਾਂਦਾ ਸੱਤ ਤੇ ਸੱਤ ਵਾਹੀ ਤੇਰਾ ਪਹਿਲੀ ਨੰਬਰ ਤਿੰਨ ਨੰਬਰ ਗਰਾਊਂਡ ਤੇ ਮੈਚ ਚੱਲੀ ਹੈ ਇੱਕ ਪਾਸੇ ਹਰਿਆਣੇ ਦੀ ਟੀਮ ਹੈ ਤੇ ਦੂਜੇ ਪਾਸੇ ਮੁੰਡੇ ਸੰਗਰੂਰ ਦੇ ਲਾਰ ਦੇ ਢਿੱਡਾਂ ਤੋਂ ਉਦੋਂ ਬਾਅਦ ਪਟਿਆਲਾ ਸ਼ੁਰੂ ਹੋ ਜਾਂਦਾ ਹੈ ਨੰਦ ਜਿਹੜੀ ਇਹ ਮੁੰਡੇ ਖੇਡ ਰਹੇ ਬੱਜੀ ਨੇ ਸਰਵਿਸ ਕਰ ਰਹੀ ਹੈ ਸੱਤ ਬੱਲਾਂ ਤੇ ਬੋਲਟ ਲੱਗਿਆ ਤੇ ਦੋਨਵੇਂ ਰੇਤੂ ਬਣਿਆ ਹੈ ਘੋੜੇ ਦਾ ਵੀ ਦੇਖੋ ਹੈ ਸੱਤਾ ਸਵਾਜ ਬੁਰਿਆਣਾ ਮੈਚ ਉੱਧਰ ਵੀ ਤਗੜਾ ਹੈ ਤੇ ਮੈਚ ਮੇਰੇ ਮਿੱਤਰ ਕਿਤੇ ਵੀ ਬਹੁਤ ਤਗੜਾ ਖੇਡਿਆ ਜਾਣਾ ਹੈ ਬੜੀ ਖੁਸ਼ੀ ਦੀ ਗੱਲ ਸੱਤਾ ਸਵਾਗ ਬੁਰੀ ਬੱਜਿਆ ਹੋਇਆ ਬੋਲਟ ਆਪਾਂ ਜੇਤੂ ਮਿੱਤਰੋ ਅਜੇਤਾ ਮੋਟਰ ਸਾਈਕਲ ਮੈਂ ਬਜੇਤਾ ਸੱਤਾ ਸਵਾਗ ਬੁਰੀ ਬੱਜਿਆ ਆਮ ਚੋਟੀ ਦੇ ਮੈਚ ਖੇਡੇ ਜਾਣੇ ਨੇ ਮੁਕਾਬਲੇ ਜਿਵੇਂ ਜਿਵੇਂ ਮਿੱਤਰੋ ਕੁਆਟਰ ਫਾਈਨਲ ਸੈਮੀ ਫਾਈਨਲ ਤੇ ਫਿਰ ਗੱਲ ਫਾਈਨਲ ਦੀ ਵੀ ਹੋਊਗੀ ਜਿਹਦੇ ਵਿੱਚ ਪਹਿਲਾ ਪ੍ਰਾਈਜ 21,000 ਰੁਪਏ ਦਿੱਤਾ ਜਾਣਾ ਹੈ ਦੂਜਾ ਜਿਹੜਾ ਪ੍ਰਾਈਜ 15,000 ਤੀਸਰਾ ਤਗੜਾ ਪ੍ਰਾਈਜ 3,100 ਰੁਪਏ ਤੇ ਚੌਥਾ ਵੀ ਜਿਹੜਾ ਪ੍ਰਾਈਜ ਹੈ ਉਹ 3,100 ਦਿੱਤਾ ਜਾਣਾ ਬੜੀ ਖੁਸ਼ੀ ਦੀ ਗੱਲ ਹੈ ਵੀ ਚਾਰ ਜਿਹੜੇ ਇਨਾਮ ਆ ਜੋ ਖਿਡਾਰੀ ਦੇ ਪਹਿਲੀ ਵਾਰ ਟੂਰਨਾਮੈਂਟ ਤੋਂ ਦਿੱਤੇ ਜਾਣਗੇ ਸੱਤੇ ਵੀਰ ਦਾ ਬੰਦਾ ਧੰਨਵਾਦ ਹੈ ਔਰ ਸਾਰੇ ਜਿਹੜੇ ਸਿਮਰ ਤੋਂ ਸਟਾਰ ਵੀ ਬੈਠੇ ਆ ਤੂੰ ਰੱਖੀ ਮਾਤਾ ਹੱਥ ਉਹਨਾਂ ਦੇ ਸਿਰ ਤੇ ਮੇਰਾ ਦਾ ਤੂੰ ਰੱਖੀ ਮਾਤਾ ਹੱਥ ਉਹਨਾਂ ਦੇ ਸਿਰ ਤੇ ਮੇਰਾ ਦਾ ਬੋਲੀ ਵਾਲ ਖੇਡਾਂ ਸ਼ੌਕ ਪੰਜਾਬੀ ਸ਼ੇਰਾਂ ਦਾ ਛਡਾਲੀ ਵੀ ਧਰਤੀ ਹੈ ਜਿਹਦਾ ਗੱਲ ਕਰਿਆ ਪਾਵਨ ਔਰ ਪਵਿੱਤਰ ਧਰਤੀ ਹੈ ਸਰਦਾਰ ਕਰਮਜੀਤ ਸਿੰਘ ਗਿੱਲ ਸਾਹਿਬ ਬੈਠੇ ਨੇ ਸਰਦਾਰ ਗੁਰਪ੍ਰੀਤ ਸਿੰਘ ਗਿੱਲ ਸਾਹਿਬ ਜਦੋਂ ਦੱਸਿਆ ਕਹਿੰਦੇ ਹਰਜੀਤ ਤੋਂ ਗੱਲ ਕਰਾਂ ਜੀ ਜ਼ਰੂਰ ਦੱਸਿਆ ਵੀ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਜਿਨ੍ਹਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਗੁਰਦੁਆਰਾ ਨਿਮਸਰ ਸਾਹਿਬ ਬਿਰਾਜਮਾਨ ਇਸ ਨਗਰ ਦੇ ਵਿੱਚ ਜਿੰਨੀਆਂ ਵੀ ਟੀਮਾਂ ਪੁੱਛੀਆਂ ਨੇ ਜ਼ਰੂਰ ਮੈਂ ਬੇਨਤੀ ਕਰੂੰਗਾ ਆਪਾਂ ਜ਼ਰੂਰ ਉੱਥੇ ਦਰਸ਼ਨ ਨਜ਼ਾਰੇ ਕਰਕੇ ਆਉਣੇ ਆ ਛੇਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਗੁਰਦੁਆਰਾ ਨਿਮਸਰ ਸਾਹਿਬ ਬਿਰਾਜਮਾਨ ਹੈ ਸੋ ਇਸ ਕਰਕੇ ਆਪਾਂ ਸਾਰੇ ਵੀਰਾਂ ਨੇ ਦਰਸ਼ਨ ਵੀ ਕਰਨੇ ਨੇ
ਅਸੀਂ ਵੀ ਟੀਮਾਂ ਗੁਰੂ ਗੋਬਿੰਦ ਤੋਂ ਚੱਲ ਕੇ ਆਈਆਂ ਸਾਰੇ ਧੰਨ ਪਰ ਜੋ ਯਾਰ ਮੇਰਾ ਵੀਰ ਦੱਸੀ ਭੇਜੀ ਦੇ ਗਿਰੂ ਇੱਕ ਨੰਬਰ ਲੋਕ ਵੀ ਅੱਜ ਵੀ ਗੁਰ ਸਾਡਾ ਸਰੀਰ ਥੋੜਾ ਜਿਹਾ ਹੈਗਾ ਡਾਊਨ ਆ ਪ੍ਰਧਾਨ ਜੀ ਉਲਟੀਆਂ ਉਲਟੀਆਂ ਹੀ ਆ ਨਾ ਸੁਬਹ ਹੀ ਚੰਗੇ ਭਲੇ ਰਾਤ ਪਿਆਗਾ ਉੱਠਿਆ ਜਦੋਂ ਹੁਣ ਤਾਂ ਸੂਰਜ ਦੇਵਤਾ ਵੀ ਆਪਣੀ ਹਾਜ਼ਰੀ ਲਾ ਕੇ ਹੋਰ ਲੋਕ ਆਪਣੇ ਘਰ ਨੂੰ ਪਰਤ ਰਹੇ ਆ ਕਿ ਸ਼ਾਮਾਂ ਢਲਣ ਤੇ ਆਈਆਂ ਕਿਹਨੇ ਲੈਣੀਆਂ ਵਧਾਈਆਂ ਜਿਹੜੇ ਜਿੱਤ ਵਾਲੇ ਝੰਡੇ ਸੀ ਜੱਟ ਮਿੱਤਰੋ ਪਰ ਜਿਹੜਾ ਟੂਰਨਾਮੈਂਟ ਵਾਲੀਬਾਲ ਦਾ ਚੋਟੀ ਦੇ ਮੁਕਾਬਲੇ ਵੀ ਇਸ ਕਰਕੇ ਬੇਨਤੀ ਹੁਣ ਕਿਸੇ ਟੀਮ ਦਾ ਕੋਈ ਇੰਤਜ਼ਾਰ ਨਹੀਂ ਕੀਤਾ ਜਾਣਾ ਟੀਮਾਂ ਨੂੰ ਸੱਦਾ ਦਿੰਦੇ ਹਾਂ ਕਿਰਪਾ ਕਰਕੇ ਵੀਰੇ ਜਿੰਨੇ ਤੁਸੀਂ ਖਿਡਾਰੀ ਹੈਗੇ ਹੋ ਆਓ ਵੀ ਜਾਂਦੀ ਮਾਨਸਾ ਮਾਨਸਾ ਵੀ ਇੱਕ ਨੰਬਰ ਕੋਈ ਆਪਾਂ ਵਗਦੀ ਸੀ ਟੀਮ ਦਾ ਮੈਚ ਹੈ ਮਾਨਸਾ ਦੇ ਮੁੰਡੇ ਨਾਲ ਵਗਦੀ ਸੀ ਤੇ ਮਾਨਸਾ ਇਹ ਮੈਚ ਜਿੱਤੋ ਮੇਰਾ ਵੀਰ ਉਸ ਤੋਂ ਬਾਅਦ ਮੈਂ ਦੇਊਗਾ ਜੀ ਵਰਗੀ ਵਜੋਂ ਤੋਂ ਅੱਗੋਂ ਦਾ ਆਓ ਮੇਰਾ ਵੀਰ ਵਰਗੜੀ ਸੀ ਵਾਲੇ ਬੰਦੇ ਆਓ ਮੇਰਾ ਵੀਰ ਜਲਦੀ ਨਾਲ ਨੰਗੇ ਜਲਦੀ ਨਾਲ ਨੰਗੇ ਸੀ ਵਾਲੇ ਬਾਈ ਕਰਮਜੀਤ ਗਿੱਲ ਜੀ ਮੰਗੇ ਕੀ ਸਕੋਰ ਆ ਸਾਰੀ ਵਧੀਆ ਨੇ ਨੌ ਸੱਤ ਕਿੰਨੇ ਕਿਲੋ ਹੋ ਗਏ ਨੰਬਰ ਨੌ ਸੱਤ ਨੌ ਸੱਤ ਨੌ ਸੱਤ ਨੌ ਨੰਬਰ ਦੇ ਨੌ ਨੰਬਰ ਆ ਜਿਹੜੇ ਉਹ ਮਿਹਰਬਾਨੀ ਵੱਡੀਆਂ ਕੀਤੀਆਂ ਮੁੰਡਿਆਂ ਨੇ ਹਰ ਕਰਕੇ ਦੇ ਹੁੰਦੇ ਆ ਮੇਰੇ ਬੰਦੇ ਇਹਨਾਂ ਖੇਡ ਦੇ ਮੈਦਾਨਾਂ ਦੇ ਵਿੱਚ ਹਰ ਜਦੋਂ ਲੋਹਾ ਕੱਟੋ ਲੋਹੇ ਨੂੰ ਤੇ ਫਿਰ ਭਾਬਰ ਬੱਚੇ ਦੇ ਆਲਿਆਂ ਦਾ ਰਾਜੇ ਕਿਹਨੇ ਹੌਸਲੇ ਦੀ ਜਿੱਤ ਹੁੰਦੀ ਹਰ ਗੁੱਲ ਪੈਂਦਾ ਨੀ ਫੋਕੇ ਲੜਕਾਰਿਆਂ ਦਾ ਪੈਂਦਾ ਨੀ ਫੋਕੇ ਲੜਕਾਰਿਆਂ ਦਾ ਮੁੱਲ ਪੈਂਦਾ ਨੀ ਫੋਕੇ ਲੜਕਾਰਿਆਂ ਦਾ ਐਨ ਗੱਲ ਪਕਾਣੇ ਲੱਗੀ ਆ ਗੱਲ ਸੱਚ ਨੀ ਹੋਈ ਹੈ ਟੀਮਾਂ ਵੀ ਨੇ ਵੀਰੇ ਟੋਟਲ ਦੀ ਟੀਮ ਜਿਹੜੇ ਮਿਹਨਤ ਕਰਦੇ ਆ ਜਿਹੜੇ ਮੁਸ਼ਕਲਾਂ ਕਰਦੇ ਆ ਜਿਹੜੇ ਗਰਾਉਂਡਾਂ ਨੂੰ ਜਾ ਕੇ ਸਟਰਗਲ ਕਰਦੇ ਆ ਤਾਂ ਮੁੱਲ ਉਹਨਾਂ ਨੌਜਵਾਨਾਂ ਦੇ ਪੈਂਦੇ ਆ ਭਾਈ ਮਿਹਰਤਾਂ ਦੇ ਮੁੱਲ ਪੈਂਦੇ ਆ ਵੀ ਮਿਹਨਤਾਂ ਦੇ ਪੈਂਦੇ ਸਦਾ ਮੁੱਲ ਬੰਦੇ ਆ ਤੇ ਟੁੱਕੇ ਵਾਲਾ ਬਰ ਦੇ ਸਟਾਰ ਨੀ ਹੁੰਦੇ ਮਿਹਨਤਾਂ ਵੀ ਮੁੱਲ ਨੇ ਚਾਰ ਤਰੀਕ ਨੂੰ ਝੁੰਮਰ ਦੇ ਵਿੱਚ ਪਟਾਕੇ ਪੈਣਗੇ ਚਾਰ ਤਰੀਕ ਜਿਹੜੀ 4 ਫਰਵਰੀ ਹੈ ਉਹ ਝੁੰਮਰ ਦੇ ਟੂਰਨਾਮੈਂਟ ਦੀ ਆ 6 ਤਰੀਕ ਕਹਿੰਦੇ ਮੌਜੀਆਂ ਦੀ ਧਰਤੀ ਕਿਲੇ ਮਾਰਸ ਦੇ ਵਿੱਚ ਆ 8 ਤਰੀਕ ਫਰਵਰੀ ਦੇ ਟੂਰਨਾਮੈਂਟ ਦੀ ਆ ਤੇ 11 ਤਰੀਕ ਮੇਰੇ ਮਿੱਤਰੋ ਚੱਕੇ ਸੇਖਾਂ ਦਾ ਟੂਰਨਾਮੈਂਟ ਆ ਤੇ 13 ਤਰੀਕ ਨੂੰ ਗੱਲਾਂ ਬਾਤਾਂ ਗੰਗੋਰਾ ਦਾ ਸਰਦਾ ਸੱਦੇ ਲੱਗਦਾ ਰਵੀ ਗਿਗੜਿਆ 13 ਤਰੀਕ ਜਿਹੜੀ ਉਹ ਗੰਗੋਰਾ ਜ਼ਿਲ੍ਹੇ ਬਰਨਾਲੇ ਦੀ ਧਰਤੀ ਉਹ ਗੱਲਾਂ ਬਾਤਾਂ ਹੋ ਰਹੀਆਂ ਖੇਡ ਦੇ ਮੈਦਾਨ ਵਿੱਚ ਚੋਟੀ ਦੇ ਜਿਹੜੇ ਮੈਦਾਨ ਦੇ ਖੇਡੇ ਜਾ ਰਹੇ ਨੇ ਇਸੇ ਤਰ੍ਹਾਂ ਤਾਂ ਜਿਹੜੇ ਆਉਣ ਵਾਲੇ ਕਬੱਡੀ ਕੱਪਾਂ ਦੇ ਵਿੱਚ ਜਿੱਤਾਂ ਨੋਟ ਕਰਾਂਗੇ 31 ਜਨਵਰੀ ਤੇ 1 ਫਰਵਰੀ ਰੋਡ ਮੰਗਰਾ ਚੱਕਰਾਂ ਦਾ ਕਬੱਡੀ ਕੱਪ ਸੋ ਸਾਡੇ ਸਰਪ੍ਰਸਤ ਤੋਂ ਰਵਿੰਦਰ ਸਿੰਘ ਜੀ ਭੰਗੀ ਸਾਹਿਬ ਜੀਐਸਏ ਉਹਨਾਂ ਦੇ ਨਾਲ ਚੇਅਰਮੈਨ ਗੁਰਦੇਵ ਸਿੰਘ ਜੀ ਕਮਾਨ ਸਾਹਿਬ ਕਨੇਡਾ ਵਾਈਸ ਚੇਅਰਮੈਨ ਨੇ
ਅਮਰਜੀਤ ਸਿੰਘ ਜੀ ਬਾਲੀਆ ਸਾਹਿਬ ਔਰ ਬਾਬਾ ਗਾਜੀਵਾਲ ਸਪੋਰਟਸ ਕਲੱਬ ਦੇ ਪ੍ਰਧਾਨ ਨੇ ਸਰਦਾਰ ਦਵਿੰਦਰ ਸਿੰਘ ਜੀ ਬਾਜਵਾ ਸਾਹਿਬ ਔਰ ਜਿੱਥੇ ਕਿ ਖੁੱਲੇ ਸੱਦੇ ਦੇ ਰਹੇ ਨੇ 31 ਜਨਵਰੀ ਤੇ 1 ਫਰਵਰੀ ਰੋਡ ਮਾਡਲਾ ਚੱਕਰਾਂ ਦਾ ਵੱਡਾ ਕਮੇਟੀ ਕਰਤਾ ਜੇ ਗੱਲ ਕਰੀਏ ਲਗਭਗ 30 ਲੱਖ ਰੁਪਏ ਦਾ ਜਿਹੜਾ ਬਜਟ ਹੁੰਦਾ ਇਸ ਕਮੇਟੀ ਫੰਡ ਦਾ ਔਰ ਉਸੇ ਤਰ੍ਹਾਂ 31 ਜਨਵਰੀ ਨੂੰ ਜਿਹੜੇ ਹੋਰ ਵਾਲੇ ਮੁਕਾਬਲੇ ਨੇ ਲੜਕੇ ਨੈਸ਼ਨਲ ਸਟੈਲ ਚੋਟੀ ਦੀਆਂ 8 ਟੀਮਾਂ ਦੇ ਜਿਹੜੇ ਮੁਕਾਬਲੇ ਹੋਣਗੇ ਪਹਿਲਾ ਜਿਹੜਾ ਪ੍ਰਾਈਜ ਹੈ 31,000 ਦਿੱਤਾ ਜਾਣਾ ਸੈਕਿੰਡ ਪ੍ਰਾਈਜ 25,000 ਦਿੱਤਾ ਜਾਣਾ ਇਸੇ ਤਰ੍ਹਾਂ ਸੰਜੇ ਤੇ ਵੀਡੀਓ ਜਿਹੜਾ ਪ੍ਰਾਈਜ ਹੈ 25,000 ਰੁਪਏ ਦਿੱਤਾ ਜਾਣਾ ਇਸੇ ਤਰ੍ਹਾਂ ਨੈਸ਼ਨਲ ਸਟੈਲ ਲੜਕੀਆਂ ਉਹਨਾਂ ਨੇ ਗੁਰਮਾਰਵੀ ਤਕੜੇ ਜਿਹੜੇ ਮੁਕਾਬਲੇ ਹੋਣਗੇ ਸੋ ਪਹਿਲਾ ਪ੍ਰਾਈਜ 35,000 ਤੇ ਦੂਜਾ ਜਿਹੜਾ ਪ੍ਰਾਈਜ ਹੈ 25,000 ਸੋ ਕੱਲ ਨੂੰ ਗੱਲ ਕਰਾਂਗੇ 31 ਜਨਵਰੀ ਰੋਡ ਮਾਡਲਾ ਚੱਕਰਾਂ ਦਾ ਵੱਡਾ ਕਮੇਟੀ ਚੱਕ ਕੋਚ ਨਹੀਂ ਆਇਆ ਬਾਲੀ ਪਾਰ ਖੇਲ ਨੂੰ ਕਰੋ ਹੀਰ ਬੰਦਾ ਨਾਮ ਫੜ ਲੋ ਸਰਵਿਸ ਕੀ ਲਈ ਜਿੱਗੇ ਪਰ ਧਿਆਨ ਦੇ ਸੁਣੇ ਵੀਰ ਟਾਸ ਵੀ ਦੇ ਲੋ ਕਲਾਸ ਟਾਸ ਬਾਲ ਫੜ ਲੋ ਮੇਰਾ ਹੀਰ ਬੰਦਾ ਮਾਰਸ ਵਾਲਿਓ ਹਾਂ ਬਾਲ ਫੜ ਲੋ ਸੁਣੇ ਵੀਰ ਸੋਨੀ ਗਿੱਲ ਤੇ ਪ੍ਰਿੰਸੀਪਲ ਮੰਤਰੀ ਨੂੰ ਮੈਂ ਬੇਨਤੀ ਕਰਦਾ ਸਟੇਜ ਦੇ ਦੇਣਗੇ ਸੋਨੀ ਗਿੱਲ ਹੀ ਸਾਡਾ ਤੇ ਨਾਲ ਸਾਡੇ ਪ੍ਰਿੰਸੀਪਲ ਮੰਤਰੀ ਆ ਬੇਨਤੀ ਕਰਦੇ ਟਿਕਟਾਂ ਕਹਿੰਦੇ ਬਾਲ ਗੱਡੀਆਂ ਦੀਆਂ ਦੁਨੀਆਂ ਦੇ ਵਿੱਚ ਬਹੁਤ ਵੱਡਾ ਨਾਮ ਹੈ ਬਾਕੀ ਜਗੜੇ ਕਰਤੇ ਹੁੰਦੇ ਆ ਗਰਾਊਂਡ ਦੇ ਨੇੜੇ ਘਰਾਂ ਸਾਡੇ ਹੀਰ ਦਾ ਗੰਡਾਲੀ ਵਾਲੇ ਸੁੱਖੀ ਗਾਡੀ ਵਾਲੇ ਕਹਿੰਦੇ ਨਾਮਾ ਬੜਾ ਵੱਡਾ ਕਹਿੰਦੇ ਬਾਲ ਗੱਡੀਆਂ ਦੀਆਂ ਦੁਨੀਆਂ ਦੇ ਵਿੱਚ ਕਰਦੇ ਵੱਡੇ ਕਹਿੰਦੇ ਹੀਰਾਂ ਦੇ ਵਿੱਚੋਂ ਮੁੰਟਸੀਆਂ ਜਿੱਤ ਕੇ ਟਿਕਾਣੇ ਤੇ ਚਰਦੇ ਕਹਿੰਦੇ ਵੱਡੇ ਹੁੰਦੇ ਆ ਹਾਂ ਮੇਰੇ ਮਿੱਤਰੋਂ ਪਟਾਕੇ ਪਾਈ ਤੁਰੇ ਆਉਂਦੇ ਆ ਡਾਕਟਰ ਪੱਲੇ ਆਉਂਦੇ ਹੋ ਬੇਨਤੀ ਕਰਦਾ ਵੀ ਥੋੜੇ ਦਿਨ ਪਹਿਲਾਂ ਰਾਮ ਸ਼ੁਰੂ ਹੋਇਆ ਤੇ ਥੋੜੇ ਦਿਨਾਂ ਦੇ ਵਿੱਚ ਹੀ ਕਹਿੰਦੇ ਗੱਲਬਾਤ ਜਿਹੜੀ ਉਹ ਟਿਕਾਣੇ ਲਾ ਦਿੱਤੀ ਇਸ ਮੇਲੇ ਦੀ ਮੇਰੇ ਵੱਲੋਂ ਐਨ 85 ਦਿਨਾਂ ਦੇ ਵਿੱਚ ਹੀ ਜਿਹੜਾ ਮੇਲਾ ਦਾ ਵੀ ਗਗੜੇ ਭਰਾਵਾਂ ਭਰਾਵਾਂ ਨੇ ਤੇ ਗੱਲਾਂ ਹੋਰ ਵੀ ਕਹਿੰਦਾ ਇਤਿਹਾਸ ਯੋਜਨਾ 1 ਲੱਖ ਦੇਣਾ ਕਹਿੰਦੇ 1 ਲੱਖ ਤੇ 11,000 ਜਿੱਥੇ ਪਹਿਲਾ ਨਾਲ ਹੋਵੇ ਕਹਿੰਦੇ ਹੀਰੋ ਬਿਲਕੁਲ ਸਰ
ਜਿਹੜੇ ਭਰਾ ਨਵੇਂ ਜੁੜੇ ਹੋ ਪੇਜ ਨੂੰ ਫੋਲੋ ਜ਼ਰੂਰ ਕਰ ਲਓ ਵੀਰੇ। ਸਤੇ ਲਵੀ ਬਈ ਦੋ ਮੰਤਰੀ ਹੋਣ ਤੋਂ ਪ੍ਰਧਾਨ ਸਾਹਿਬ
ਪਾਣੀ ਜ਼ਰੂਰ ਪਾਉਣਾ ਕਰਦੇ ਨੇ ਵੀਰ ਸਾਡਾ ਮੰਤਰੀ ਪ੍ਰਧਾਨ ਲਾਈ ਲੰਬੇ ਜਦ ਤੱਕ ਪ੍ਰਧਾਨ ਆਉਂਦਾ ਜਦ ਤੱਕ ਸਰਵਿਸ ਕਰ ਲੈਂਦਾ ਵਾਲੀ ਹੈ ਲੰਮਾ ਟੋਂਗੋ ਜੀ ਜਦ ਤੱਕ ਪ੍ਰਧਾਨ ਆਉਂਦਾ ਤਾਂ ਲੈ ਕੇ ਜਦ ਤੱਕ ਸਰਵਿਸ ਕਰ ਲੈਂਦਾ ਵੀਰ ਮੈਂ ਕਰ ਲਓ ਵੀਰ ਲਾਵੀ ਰੱਬੋ ਦੇ ਗਰਗੜੀ ਦੀਆਂ ਟੀਮਾਂ ਦਲਜੋਰ ਗਰਗੜੀ ਤੇ ਰੱਬੋਆਂ ਦੇ ਮੁੰਡੇ ਅਗਲੇ ਮੈਚ ਲਈ ਇੱਕ ਨੰਬਰ ਗਰਾਊਂਡ ਤੋਂ ਦੇਖ ਰਹੇ ਹੋ ਵੀਰ ਫਿਰ ਆਪਾਂ ਕਣਕਾਂ ਕੱਢਦੇ ਨਹੀਂ ਜਿਹੜੇ ਤੇ ਪੈਰੇ ਪਟਾਕੇ ਵਾਲਾ ਵੀ ਕਰ ਲਈਏ ਬਈ ਕੋਈ ਨਾ ਪੀ ਲੈ ਕਣਕੀ ਜੀ ਪਰਚੀਆਂ ਤਿਆਰ ਕਰ ਲਈ ਸੋਹਣੇ ਵੀਰ ਜੋ ਚਾਹ ਪੀਣੀ ਆ ਕੌਫੀ ਹੈ ਬਈ ਲੈ ਗਏ ਸੀਗੇ ਮੂਵ ਕੋਈ ਦੂਜੀ ਨਹੀਂ ਕੋਈ ਨਹੀਂ ਲੈ ਗਿਆ ਕਿਸੇ ਮੁੰਡਾ ਲੈਣ ਆਇਆ ਸੀ ਤੇ ਲਵੇ ਕਿਸੇ ਬਾਹਰ ਨਹੀਂ ਲੈਣ ਆਇਆ ਆਇਆ ਨਹੀਂ ਸੀ ਤੇ ਲਵੇ ਜੀ ਇਹ ਚ ਦੂਜੀ ਵੀ ਪਈ ਹੈ ਕੋ ਪਈ ਹੈ ਪਹਿਲਾਂ ਵਾਲੀ ਗਿਆਰਾਂ ਦਸ ਆ ਪਰਮ ਗਿਆਰਾਂ ਨੌ ਆ
ਹਾਂਜੀ ਹਾਂਜੀ ਖੇਡ ਦੇ ਮੈਦਾਨ ਵਿੱਚੋਂ ਚੋਟੀ ਦੇ ਜਿਹੜੇ ਮੁਕਾਬਲੇ ਖੇਡੇ ਜਾ ਰਹੇ ਨੇ ਸਾਹਿਬ ਵੱਡੀ ਜ਼ਿੰਮੇਵਾਰੀ ਆਉਂਦੀ ਹੈ ਖੇਡਾਂ ਦੇ ਮਹਾਨ ਪ੍ਰਮੋਟਰ ਸਰਦਾਰ ਜਗਵੀਰ ਸਿੰਘ ਜੀ ਜਰਕਰ ਸਾਹਿਬ ਜੋ ਕਿ 9-10 ਤੇ 11 ਫਰਵਰੀ ਹੈ ਜਰਕਰ ਖੇਡਾਂ ਦੀ ਕਿਹੜਾ ਕੰਮ ਕਰਾਉਣਾ ਕਿਹੜਾ ਕੱਪ ਬਗੇਸ਼ ਜਾਟ ਵੀਰੇ ਕਿਹੜਾ ਕੱਪ ਅਨਾਊਂਸਮੈਂਟ ਕਰਾਉਣੀ ਹੈ ਤੁਹਾਡੀ ਕਮੈਂਟੇਟਰ ਬਾਲੇ ਦੂਰ ਨੇ ਗੇ ਵੀਰੇ ਮੇਰੇ ਲਵੋ ਕਮੈਂਟੇਟਰ ਨੂੰ ਉਧਰ ਗੱਲ ਕਰਾਂਗੇ ਆਉਣ ਵਾਲੇ ਟੂਰਨਾਮੈਂਟਾਂ ਦੀ ਮਾਤਾ ਸਾਹਿਬ ਕੌਰ ਸਪੋਰਟਸ ਚੈਰੀਟੇਬਲ ਟਰੱਸਟ ਜਰਕੜ ਖੇਡਾਂ ਦੇ ਮਹਾਨ ਪ੍ਰਮੋਟਰ ਸਰਦਾਰ ਜਗਰੂਪ ਸਿੰਘ ਜੀ ਜਰਕੜ ਸਾਹਿਬ ਚੇਅਰਮੈਨ ਨੇ ਸਰਦਾਰ ਨਰਿੰਦਰਪਾਲ ਸਿੰਘ ਜੀ ਸਿੱਧੂ ਸਾਹਿਬ ਖੁੱਲ੍ਹੇ ਸੱਦੇ ਦੇ ਰਹੇ ਨੇ ਵੀ ਆਉਣ ਵਾਲੀ 9-10 ਤੇ 11 ਫਰਵਰੀ ਹੈ ਜਰਕੜੀ ਦੇ ਮਹਾਨ ਖੇਡਾਂ ਦੀ ਜਿੱਥੇ ਕਿ ਕਬੱਡੀ ਦੇ ਜਿਹੜੇ ਮੁਕਾਬਲੇ ਹੋਣਗੇ ਔਰ ਉਹਨਾਂ ਦੇ ਨਾਲ ਕੁਸ਼ਤੀਆਂ ਦੇ ਮੁਕਾਬਲੇ ਹੋਣਗੇ ਔਰ ਸਾਡੀ ਅੰਤਰਰਾਸ਼ਟਰੀ ਗੇਮ ਹੈ ਹਾਕੀ ਦੇ ਮੁਕਾਬਲੇ 9 ਤਰੀਕ ਨੂੰ ਜਿਹੜੇ ਹਾਕੀ ਦੇ ਮੁਕਾਬਲੇ ਕਰਵਾਏ ਜਾਣਗੇ ਔਰ ਪੰਜਾਬ ਦੀ ਬੁਲੰਦਬਾਜ਼ ਹਰਜੀਤ ਹਰਮਨ ਦਾ ਖੁੱਲ੍ਹਾ ਖਾਣਾ ਇਹ ਵੀ ਆਪਾਂ ਜਿਹੜੀਆਂ ਡੇਟਾਂ ਨੋਟ ਕਰਾਂਗੇ ਆਉਣ ਵਾਲੀ 9-10 ਤੇ 11 ਫਰਵਰੀ ਹੈ ਜਰਕਰ ਦੀਆਂ ਮਹਾਨ ਖੇਡਾਂ ਸਰਦਾਰ ਜਗਜੀਤ ਸਿੰਘ ਜੀ ਜਰਕਰ ਸਾਹਿਬ ਖੁੱਲ੍ਹੇ ਸੱਦੇ ਦੇ ਰਹੇ ਨੇ ਆਪਾਂ ਸਾਰੇ ਜੀਵਨ ਨੇ ਹੋਮਾ ਮਾਜ ਮੋਕਣੇ ਚੱਲਦਾ ਵਾ ਪਤਾ ਨੀ ਫਿਰ ਲਾਈ ਕਿੰਨੇ ਕਿੰਨੇ ਨੰਬਰ ਹੋ ਗਏ ਕਰਨ ਕਿੰਨੇ ਕਿੰਨੇ ਨੰਬਰ ਸੁਣੇ 2 ਨੰਬਰ ਡਾਊਨ ਤੇ ਦੱਸੀ ਇੱਕ ਇੱਧਰ ਕਿੰਨੇ ਕਿੰਨੇ ਲਾਸਟ ਆ ਗਿਆ ਲਾਈ ਆਓ ਮੇਰਾ ਵੀਰ ਰੱਦੋ ਵਾਲੇ ਮੁੰਡੇ 1 ਨੰਬਰ ਡਾਊਨ ਤੇ ਲਾਈ ਮਨਜੂਤ ਚੱਕ ਦੀ ਲਾਈ ਰੱਦੋ ਵਾਲੇ ਮੁੰਡੇ ਤੇ ਨਾਲ ਹੀ ਬਲਜੋਤ ਗੁਰਗੀ ਦੀ ਟੀਮ ਤੇ ਜੇ ਕੇ ਉੱਪਰ ਪੁੱਛੇ ਕਿੰਨੇ ਕਿੰਨੇ ਹੋ ਗਏ ਵੀਰ ਰੱਦੋ ਨੰਬਰ ਡਾਊਨ ਤੋਂ ਹਰਮਨ ਕਿੰਨੇ ਕਿੰਨੇ ਹੋ ਗਏ ਨੰਬਰ ਦੱਸੀ ਪੁੱਛ ਕੇ ਹਰਮਨ ਕਿੰਨੇ ਕਿੰਨੇ ਹੋ ਗਏ ਨੰਬਰ 14 ਦਾ
ਨੌ ਡਾਕਟਰ ਵੀ ਕੀਤੇ ਆ ਤੇ 14 ਨੰਬਰ ਜਿਹੜੇ ਖੁਰਦੀ ਵਾਲੇ ਮੁੰਡਿਆਂ ਨੇ ਹਰਿਆਣੇ ਵਾਲੇ ਮੁੰਡੇ ਵੇਰੇ ਫਿਰਦੇ ਆ ਵੇਰੇ ਹਰ ਗੱਲਾਂ ਕਹਿੰਦੇ ਟਿਕਾਣੇ ਲਾਈ ਤੁਰੇ ਆਉਂਦੇ ਆ ਚਰਚੇ ਕਹਿੰਦੇ ਵੱਡੇ ਕਰਵਾਈ ਤੁਰੇ ਆਉਂਦੇ ਮੁੰਡੇ ਗੱਲਾਂ ਕਹਿੰਦੇ ਵੱਡੀਆਂ ਨੇ ਖੁਰਦੀ ਵਾਲੇ ਮੁੰਡਿਆਂ ਦੀਆਂ ਵੀ ਬਾਈ ਸੱਤਿਆ ਦੱਸਣਾ ਪੈਣਾ ਵੱਟ ਉਹਨਾਂ ਨੂੰ ਵੀ ਪੂਰਦੀਆਂ ਨੇ ਤੇ ਮਨ ਚੱਜ ਕੁਝ ਧਾਰ ਕੇ ਆਏ ਹੋਏ ਆ ਹਾਂ ਵੇਰੇ ਫਿਰਦੇ ਆ ਪਤੰਦਰ ਮੇਰੇ ਮੰਤਰ ਪਟਾਕੇ ਜਿਹੜੇ ਪਾਈ ਤੁਰੇ ਆਉਂਦੇ ਨਸ਼ਾ ਤਲਵੰਡੀ ਜੀ ਜਰੂਰ ਸੰਪਰਕ ਬਣਾਉਣਗੇ ਆਓ ਵਾਹ ਸੋਹਣੇ ਮੈਂ ਜੇ ਦੱਸਾਂਤਾ ਮੈਂ ਵੀ ਗੰਜੋਲ ਗਿਰਗੜੀ ਦੇ ਰੱਬ ਵਾਲੇ ਮੁੰਡੇ ਆ ਗਏ ਜੀ ਲਾਡੀ ਉਹਨੇ ਤਾਂ ਲਾਈਵ ਖੋਲ ਕੇ ਦੇਖੀ ਮੜੇ ਆ ਲਾਈਵ ਖੋਲੀ ਉਹਨੇ ਤਾਂ ਮੜੇ ਆ ਨੰਬਰਦਾਰ ਨੂੰ ਕਹਿ ਅਨਾਊਂਸ ਕਰਾਉਣਾ ਗਾ ਕੁਛ ਉਹਦੇ ਖੋਲ ਲਾ ਯਾਰ ਲਾਈਵ ਨੰਬਰ ਹੈ ਨਹੀਂ ਲਾਵੀ ਕਰੋ ਕਰਾਈ ਤੋਂ ਵੀ ਮੈਂ ਸ਼ੁਰੂ ਲਾਈ ਸੱਤ ਸੌ ਜੀ ਨੂੰ ਫੋਨ ਦਾ ਫੋਨ ਛੱਡੀ ਪਹਿਲੇ ਆਪਾਂ ਟੈਮ ਨਾਲ ਆਇਆ ਤੇ ਮੈਰ ਖੇਡ ਲਈ ਆਪਾਂ ਬਾਕੀ ਤੋਂ ਪਹਿਲਾਂ ਬਹੁਤ ਵਧੀਆ ਮੈਚ ਖੇਡੇ ਜਾਣਾ ਜਰਕੀ ਜੀ ਨਾਲ ਇਸ਼ਾਨ ਤਲਵੰਡੀ ਜੀ ਜ਼ਰੂਰ ਸੰਪਰਕ ਬਣਾਉਣਗੇ ਮਗਰਾਂ ਪਰ ਵੀ ਵੱਡਾ ਚਾਰ ਟੀਮਾਂ ਨੂੰ ਜਿਹੜੀ ਉਹ ਬਾਈ ਹੋਏਗੀ ਤੇ ਅੱਖਾਂ ਦੇ ਚਾਰ ਮੈਚ ਬਣਾਉਣੇ ਆ ਜੀ ਆਪਾਂ ਸੁਣੋ ਵੀਰ 12 ਟੀਮਾਂ ਨੇ ਆਪਣੇ ਕੋਲ 12 ਟੀਮਾਂ ਜੀ ਆਪਣੇ ਕੋਲ ਗੱਲਾਂ ਬਾਤਾਂ ਕਹਿੰਦੇ ਜਿਹੜੀਆਂ ਉਹ ਟਿਕਾਣੇ ਲੱਗ ਜਾਂਦੀਆਂ ਨੇ ਲੈ ਵੀ ਛੋਟੇ ਜੀ ਗੁੱਟਾਂ ਦੇ ਤਾਂ ਜਿਹੜੇ ਮੁਕਾਬਲੇ ਹੈ ਆਨਲਾਈਨ ਜਿਹੜੇ ਮੁਕਾਬਲੇ ਗੁੱਟੇ ਕੁਆਟਰ ਫਾਈਨਲ ਸੈਮੀਫਾਈਨਲ ਤੇ ਫਿਰ ਉਸ ਤੋਂ ਬਾਅਦ ਫਾਈਨਲ ਦੀ ਗੱਲ ਹੋਊਗੀ ਐਨ ਕਹਿ ਦੋ ਗੱਲ ਟਿਕਾਣੇ ਲੱਗਣੀ ਹੈ ਸਵਾਬਾ ਇਸ ਤੋਂ ਭਰਾ ਦੀਆਂ ਵੀ ਜਿਹੜੀਆਂ ਡੇਟਾਂ ਨੋਟ ਕਰ ਸਰਦਾਰ ਗੁਰਪ੍ਰੀਤ ਸਿੰਘ ਜੀ ਗੋਇਲ ਸਾਹਿਬ ਬਹੁਤ ਵੱਡੀ ਜ਼ਿੰਮੇਵਾਰੀ ਨਿਭਾ ਰਹੇ ਆ ਜੇ ਗੱਲ ਕਰੀਏ ਪਹਿਲੀ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਮਹਾਰਾਜ ਇਹਨਾਂ ਨੇ 20 ਪਦੋਂ ਲੰਗਰ ਚਲਾਇਆ ਸੀ ਉਹ ਗੁਰੂ ਦੇ ਲੰਗਰਾਂ ਜਵਾਜੋ ਜੰਡਾਲੀ ਨਗਰ ਦੇ ਵਿੱਚ ਲੰਗਰ ਅਤੁੱਟ ਵਰਤ ਰਹੇ ਆ ਬਹੁਤ ਵਧੀਆ ਪ੍ਰਬੰਧ ਕੀਤੇ ਨੇ ਬਹੁਤ ਹੀ ਸ਼ਾਨਦਾਰ ਪ੍ਰਬੰਧ ਕੀਤੇ ਨੇ ਬਹੁਤ ਹੀ ਸ਼ਾਨਦਾਰ ਪ੍ਰਬੰਧ ਕੀਤੇ ਨੇ ਸਰਦਾਰ ਗੁਰਪ੍ਰੀਤ ਸਿੰਘ ਜੀ ਗੋਇਲ ਸਾਹਿਬ ਤੁਹਾਡੀ ਪੂਰੀ ਟੀਮ ਵਧਾਈ ਦੇ ਪਾਤਰ ਆ ਜਿਹਨਾਂ ਦੀ ਦੇਖ ਰੇਖ ਹੇਠ ਹਰ ਸਾਲ ਵੱਡਾ ਜਿਹੜਾ ਵਾਲੀਬਾਲ ਦਾ ਟੂਰਨਾਮੈਂਟ ਕਰਵਾਇਆ ਜਾਂਦਾ ਨੌਜਵਾਨਾਂ ਨੇ ਲੰਗਰ ਛਕਿਆ ਖਿਡਾਰੀ ਵੀਰਾਂ ਨੇ ਲੰਗਰ ਛਕਿਆ ਐਨ ਕਹਿੰਦੇ ਵੀ ਮਨ ਭਾਗੋਵਾਗ ਹੋ ਗਿਆ ਮਟਰ ਪਨੀਰ ਦੇ ਲੰਗਰ ਚੱਲਦੇ ਆ ਸੋ ਮੇਰੇ ਵੀਰ ਬਹੁਤ ਹੀ ਵੱਡੇ ਪ੍ਰਬੰਧ ਕੀਤੇ ਤੁਸੀਂ ਤੁਹਾਨੂੰ ਵੱਡੀ ਮੁਬਾਰਕਬਾਦ ਹੈ ਤੇ ਵਾਹਵਾ ਮੇਰੇ ਕੁਦਰਤ ਦੇ ਸੰਗ ਹੈ ਲੱਗਦੇ ਰਹਿਣ ਖੁਸ਼ੀ ਦੇ ਮੇਲੇ ਤੇ ਮਿਲਦੇ ਰਹਿਣ ਵਧਾਈਆਂ ਚੁੱਪ ਫਰਸ਼ੋ ਅਰਸ਼ ਵਜਾਵੇ ਨੇ ਜੀ ਤੋਂ ਬਖਸ਼ੇ ਸੰਗ ਹੈ ਲੱਗਦੇ ਰਹਿਣ ਖੁਸ਼ੀ ਦੇ ਮੇਲੇ ਤੇ ਮਿਲਦੇ ਰਹਿਣ ਵਧਾਈਆਂ ਸਾਡੇ ਇਨਰ ਵੀਰ ਅੱਜ ਵੱਡੀ ਮੁਬਾਰਕਬਾਦ ਹੈ ਜਿਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ ਜਿਹਨੇ ਵੀ ਸਾਡੇ ਭਰਾ ਕੈਨੇਡਾ ਚ ਬੈਠੇ ਹੈ ਜਿਹਨੇ ਸਾਡੇ ਵੀਰ ਯੂਐਸ ਚ ਬੈਠੇ ਹੈ ਨਿਊਜ਼ੀਲੈਂਡ ਆਸਟ੍ਰੇਲੀਆ ਦੇ ਦੁਬਈ ਦੀ ਗੱਲ ਕਰੀਏ ਸਾਈਪ੍ਰਸ ਦੀ ਗੱਲ ਕਰੀਏ ਸਾਰੇ ਵੀਰਾਂ ਦਾ ਗਹਿ ਘੱਟ ਵੱਧ ਧੰਨਵਾਦ ਹੈ ਮੇਰੇ ਵੀਰਾਂ ਦਾ ਦੇਣੇ ਨਹੀਂ ਦੇ ਸਕਦੇ ਜਿਹਨਾਂ ਦੇ ਹਰ ਸਾਲ ਬਹੁਤ ਵੱਡੇ ਸਹਿਯੋਗ ਹੁੰਦੇ ਨੇ ਭਾਈ ਸਾਹਿਬ ਹਮਾਰੇ ਪਾਸ ਕੋਈ ਕੰਪੈਟੀਟਰ ਨਹੀਂ ਹੈ ਯਹਾਂ ਪਰ ਗੁਰਪ੍ਰੀਤ ਸਿੰਘ ਜੀ ਗੇਮ ਸਾਹਿਬ ਦੇ ਪਾਸ ਕੋਈ ਮੁੰਡਾ ਕੰਟੈਕਟ ਨੰਬਰ ਹੈ ਤੋਂ ਉਸੇ ਕਹਿ ਦਿਓ ਪਰ ਪ੍ਰਬੰਧ ਵੱਡੇ ਹੋ ਹਮਾਰੇ ਪਾਸ ਕੋਈ ਕੰਪੈਟੀਟਰ ਨਹੀਂ ਹੈ ਭਾਈ ਇਧਰ ਪ੍ਰਬੰਧ ਵੀ ਬਹੁਤ ਵੱਡੇ ਹੋਇਆ ਕਰਦੇ ਆ ਨਾ ਕੋਈ ਲੜਕਾ ਹੈ ਜੋ ਆਪ ਸੇ ਇਤਨਾ ਕਿਤਾ ਸਭਾ ਸਾਧਨੀ ਵਰਗੇ ਸੁਪਰ ਸਟਾਰ ਬਣੇ ਹੋ ਨੇ ਅਗਰ ਆਪਕੇ ਪਾਸ ਕੋਈ ਅਧਿਕਾਰੀ ਦਾ ਨੰਬਰ ਹੈ ਕਿਸੇ ਵੀ ਚੀਜ਼ ਦਾ ਵੀ ਮੇਲਾ ਬਣ ਗਿਆ ਇੰਟਰਨੈਸ਼ਨਲ ਮੇਲਾ ਬਣ ਗਿਆ ਇਹ ਵੀ ਬੜੀ ਖੁਸ਼ੀ ਦੀ ਗੱਲ ਹੈ
ਕਿ ਹਾਰ ਨਹੀਂ ਹੁੰਦੇ ਜਿਹੜੇ ਨਾਲ ਤੋਂ ਕਮਜ਼ੋਰ, ਤੁਸੀਂ ਹੌਸਲੇ ਬਣਾ ਕੇ ਕਰਨ ਬੰਦ ਰੱਖੋ, ਆਪਾਂ ਜਿੱਤਾਂਗੇ ਜ਼ਰੂਰ। ਪੁਆਇੰਟ ਵਾਈਜ਼ ਦੱਸਦੇ ਕਿੰਨੇ ਹੋ ਗਏ, ਜਿੱਤਾਂਗੇ ਜ਼ਰੂਰ, ਜਾਰੀ ਚੰਗ ਰੱਖੋ। ਐਨ 24 ਦੇ ਮੁਕਾਬਲੇ 3 ਮਿੰਟਾਂ ਦੇ ਉੱਤੇ ਖੇਡੇ ਜਾ ਰਹੇ ਨੇ। ਸੋ ਸਾਰੀਆਂ ਟੀਮਾਂ ਦਾ, ਸਾਰੇ ਖਿਡਾਰੀ ਵੀਰਾਂ ਦਾ, ਜਿੰਨੇ ਦਰਸ਼ਕ ਵੀ ਪਹੁੰਚੇ ਨੇ, ਸਮੂਹ ਨਗਰ ਨਿਵਾਸੀ ਨਗਰ ਪਿੰਡ ਜੰਡਾਲੀ ਦਾ ਵੀ ਬਹੁਤ ਬਹੁਤ ਧੰਨਵਾਦ। ਜਿਹਨੇ ਵੀ ਸਾਡੇ ਭਰਾ ਖੇਡ ਮੇਲੇ ਦਾ ਲਾਈਵ ਆਨੰਦ ਮਾਣੇ ਨੇ, ਦੇਸ਼ਾਂ ਵਿਦੇਸ਼ਾਂ ਚ ਬੈਠੇ ਵੀਰਾਂ ਦਾ ਵੀ ਬਹੁਤ ਬਹੁਤ ਸਵਾਗਤ। ਪਰਮਾ ਪੁਆਇੰਟ ਕਿੰਨੇ ਵਾ? 14 ਕਿੱਧਰ? ਉੱਧਰ, ਇੱਧਰ 9। 14 9 ਪੁਆਇੰਟ ਆ ਵੀਰੇ, 14 ਪੁਆਇੰਟ ਖੁਰਦੀ ਦੇ, 9 ਪੁਆਇੰਟ ਆਨੰਦਗੜ੍ਹ ਦੇ। ਕਾਰਜਕ੍ਰਮ ਕੀ ਕਰਦੇ, ਮੁਕਾਬਲਾ ਸ਼ੁਰੂ ਕਰ ਦਿਓ। ਸਾਡ ਬੜੀ ਪਿਆਰੇ ਮਿੱਤਰੋ, ਜਿਹੜਾ ਖਿਡਾਰਾ ਹੁੰਦਾ ਨਾ, ਉਹ ਸਾਡ ਦੇ ਸਿਰ ਤੇ ਜਿਹੜਾ ਨਿਰਭਰ ਹੁੰਦਾ। ਗੁਰਪ੍ਰੀਤ ਸਿੰਘ ਗਿੱਲ ਸਾਹਿਬ, ਸਾਡ ਹਰ ਸਾਲ ਜਿਹਨੇ ਕਹਿ ਦੀ ਚੋਟੀ ਵੀ ਹੁੰਦੀ ਹੈ, ਗੁਰਮੇਲ ਸਾਊਂਡ ਸਰਵਿਸ ਮੇਰੇ ਵੀਰਾਂ ਦੀ ਬਦਲੀ ਸਾਊਂਡ ਹੈ। ਰਾਹੁਲ ਹੈ, ਹਰ ਇੱਕ ਸੱਭਿਆਚਾਰਕ ਪ੍ਰੋਗਰਾਮ ਦੇ ਲਈ ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ, ਇਹਨਾਂ ਤੋਂ ਕਾਰਡ ਲੈ ਸਕਦੇ ਹੋ। ਹਰ ਇੱਕ ਖੁਸ਼ੀ ਦੇ ਟਾਈਮ ਦੇ ਲਈ ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰੋ, ਬਿਲਕੁਲ ਜਾਇਜ਼ ਹੋ ਗਿਆ ਇਹਨਾਂ ਦੇ ਬਾਜੂ ਰੇਟਾਂ ਤੇ ਇਹਨਾਂ ਨੂੰ ਬੁੱਕ ਕਰ ਸਕਦੇ ਹੋ। ਬਹੁਤ ਪਿਆਰੀ ਸਾਊਂਡ ਕਿ ਸਾਊਂਡ ਵਾਲਿਆਂ ਕਰਾਂਗੀ ਸਿਫਤ ਤੇਰੀ, ਬਹੁਤ ਸੋਹਣੇ ਸੋਹਣੇ ਸਪੀਕਰ ਤੋਂ ਲਾਏ ਹੋਏ ਨੇ। ਅਸੀਂ ਧੰਨਵਾਦ ਕਰਦੇ ਹਾਂ ਖਿਡਾਰੀ ਤੋਂ ਦਰਸ਼ਕ ਵੀਰਾਂ ਦਾ, ਜਿਹੜੇ ਦੂਰੋਂ ਨੇੜੇ ਚੱਲ ਕੇ ਜੰਡਾਲੀ ਦੇ ਵਾਲੀਬਾਲ ਟੂਰਨਾਮੈਂਟ ਤੇ ਆਏ ਹੋਏ ਨੇ। ਸਾਡੇ ਕਈ ਭਰਾ ਦੇਸ਼ਾਂ ਵਿਦੇਸ਼ਾਂ ਤੋਂ ਪੁੱਜੇ ਆ, ਜਿੱਥੇ ਕਿ ਆਪਾਂ ਗੱਲ ਕਰੀਏ ਦਲਵੀਰ ਸਿੰਘ ਜੀ ਆਸਟ੍ਰੇਲੀਆ, ਉਹਨਾਂ ਦੇ ਨਾਲੇ ਸੁਰਜੀਤ ਮੇਰਾ ਵੀ ਟੈਕ ਲੋ, ਧੰਨਵਾਦ ਸਾਰੇ ਭਰਾਵਾਂ ਦਾ ਜਿਹਨੇ ਵੀ ਭਰਾ ਵਿਸ਼ੇਸ਼ ਤੌਰ ਤੇ ਦੇਸ਼ਾਂ ਵਿਦੇਸ਼ਾਂ ਤੋਂ ਪਹੁੰਚੇ ਨੇ, ਉਹਨਾਂ ਵੀਰਾਂ ਦਾ ਵੀ ਅਸੀਂ ਬਹੁਤ ਘੱਟ ਮੱਧ ਧੰਨਵਾਦ ਕਰਦੇ ਹਾਂ। ਵੱਡਾ ਹੀ ਸਹਿਯੋਗ ਹੈ, ਵੱਡਾ ਹੀ ਸਹਿਯੋਗ ਹੈ। ਸਰਦਾਰ ਗਿੱਲ ਪਰਿਵਾਰ, ਉਹਨਾਂ ਦਾ ਟੈਕ ਲੋ ਧੰਨਵਾਦ ਹੈ, ਜਿਹਨਾਂ ਨੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਔਰ ਬਹੁਤ ਹੀ ਸੋਹਣੀ ਟੀਮ ਤਿਆਰ ਕੀਤੀ ਹੈ ਨਗਰ ਪਿੰਡ ਜੰਡਾਲੀ ਦੀ। ਇਹ ਵੀ ਟੀਮ ਮਿੱਤਰੋ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਕਹਿੰਦੇ ਸੁਪਰ ਦੇ ਸਟਾਰ ਹੀ ਬਣਨੀ ਹੈ, ਔਰ ਕਹਿੰਦੇ ਬੜੀ ਦੂਰ ਦੂਰ ਤੱਕ ਜਾਂਦੇ ਆ ਨੌਜਵਾਨ। ਜੰਡਿਆੜਵੀ ਟੀਮ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜੇ ਨੌਜਵਾਨ ਮੇਰੇ ਵੀਰ ਨਵੇਂ ਹੋਣ ਗਏ ਨੇ ਦੇਸ਼ਾਂ ਵਿਦੇਸ਼ਾਂ ਚੋਂ, ਉਹਨਾਂ ਵੀਰਾਂ ਤੋਂ ਵੀ ਵਿਸ਼ੇਸ਼ ਤੌਰ ਤੇ ਅਸੀਂ ਤਹਿਤ ਰੂਪ ਧੰਨਵਾਦ ਕਰਦੇ ਹਾਂ। ਉਹਨਾਂ ਵੀਰਾਂ ਦੇ ਵੀ ਅੱਜ ਦੇ ਖੇਡ ਮੇਲੇ ਦੇ ਲਈ ਬਹੁਤ ਵੱਡੇ ਸਹਿਯੋਗ ਹੈ, ਬਹੁਤ ਵੱਡੇ ਸਕੋਰ ਅਰਜਾਤ ਜ਼ਰੂਰ ਸਾਂਝਾ ਕਰੋ। ਬਾਲ ਯਾਰ ਬਹੁਤ ਸਕੋਰ ਬੋਰਡ ਤੇ ਆਪਾਂ ਮੇਜ਼ਾ ਮਾਰੀਏ, ਜਦੋਂ ਮੈਚ ਸਮਾਪਤ ਹੁੰਦਾ ਕਿਰਪਾ ਕਰਕੇ ਜ਼ਰੂਰ ਸਾਡੇ ਕੋਲ ਰਿਪੋਰਟ ਪੁਸ਼ਟੀ ਕਰ ਦਿਓ, ਤਾਂ ਜੋ ਆਪਾਂ ਦਰਸ਼ਕ ਵੀਰਾਂ ਦੇ ਨਾਲ ਮੈਚ ਦਾ ਜਿਹੜਾ ਦੇਖਾ ਮੌਕਾ ਸਾਂਝਾ ਕਰੀਏ। ਲਓ ਜੀ ਮੈਂ ਇੱਕ ਮਿੰਟ ਰੋਕਦੇ ਥੋੜੇ ਵੀਰ, ਆਓ ਜੀ ਲਓ ਜੀ ਗੁਰਪ੍ਰੀਤ ਬਾਈ ਬਾਈ ਕਰਨੀ ਜੀ, ਇੱਕ ਵਾਰੀ ਗਰਾਊਂਡ ਤੇ ਆ ਜਾਓ ਸਾਰੇ ਜਾਣੇ, ਮੇਰਾ ਵੀਰ ਟੱਪ ਜਿਹੜਾ ਫੈਡਰੇਸ਼ਨ ਦਾ ਫੈਸਲਾ ਵਾ ਅਗਲੇ ਟੂਰਨਾਮੈਂਟ ਲਈ ਤੇ ਥੋੜਾ ਜਿਹਾ ਵਾਹੀ ਆ ਗਏ ਮੇਰਾ ਵੀ ਸਾਰੇ ਹੀ ਗੋਲੀ ਪਾ ਦਿੰਦੇ ਹੋ ਜੀ ਵਾਹੀ ਆਪ ਜੀ
ਸਾਰੀ ਹਰਮਨ ਆ ਗਿਆ ਭੱਜ ਕੇ ਹੜੀ ਆ ਜਾਓ ਮੇਰਾ ਵੀਰ ਹਰੀ ਵਾਲੀਬਾਲ ਦਾ ਹਾਂਜੀ ਹਾਂਜੀ ਵੀਰੇ ਜੱਸਾ ਆਇਆ ਵੀਰੇ ਗੁਰਪ੍ਰੀਤ ਜਿੰਨੇ ਵੀ ਖਿਡਾਰੀਆਂ ਨੇ ਮੁੰਡੇ ਸਾਡੇ ਸਮਸਤ ਕਾਰੀ ਸਾਰੇ ਗਰਾਊਂਡ ਕਰ ਜੀ ਬੱਲੀ ਅਰੁਣ ਸਾਰੇ ਮੁੰਡੇ ਕਰਾ ਦਿਓ ਬੈਠ ਪੂਰੀ ਸਾਰੀ ਟੀਮ ਆਏ ਜੀ ਦੱਸਣ ਬਸ ਪ੍ਰਿਤਪਾਲ ਜੀ ਵੀ ਗਰਾਊਂਡ ਕਰ ਦੇਣਗੇ ਬਹੁਤ ਵੱਡਾ ਧੰਨਵਾਦ ਹੈ ਲਵੀ ਬੰਦੀ ਪਾ ਕੇ ਗੁਰਪ੍ਰੀਤ ਕਿੱਥੇ ਵੀਰ ਸਾਡਾ ਠੀਕ ਹੈ ਲਵੀ ਗੁਰਪ੍ਰੀਤ ਆ ਗਈ ਵੀਰੇ ਭੱਜ ਕੇ ਬੇਨਤੀ ਕਰਦਾ ਬੈਂਕ ਸਾਡੇ ਸ਼੍ਰੀ ਪੰਜਾਬ ਵਾਲੀਬਾਲ 25 ਫੈਡਰੇਸ਼ਨ ਦੇ ਜਿਹੜੇ ਪ੍ਰਧਾਨ ਸਾਹਿਬ ਉਹ ਬੈਂਕ ਤੇ ਆਉਣਗੇ ਜੀ ਅੱਜ ਪਹੁੰਚੇ ਹੋਏ ਆਪਾਂ ਪਿੰਡ ਜੰਡਾਲੀ ਨੇੜੇ ਸਿਉਣਾ ਜ਼ਿਲ੍ਹਾ ਲੁਧਿਆਣਾ ਜਿੱਥੇ ਕਿ ਇੱਥੇ ਬੈਠ ਕੇ ਖਿਡਾਰੀਆਂ ਨੇ ਵਿਚਾਰ ਕੀਤਾ ਰੈਲ ਕੀਤਾ ਸਾਰਿਆਂ ਨੇ ਕਿ ਜਿਹੜੇ ਕਬੱਡੀ ਦੇ ਮੈਚ ਮੰਤਰੀ ਸਾਹਿਬ ਨੇ ਉਹਨਾਂ ਨੇ ਸਿਫਾਰਸ਼ ਕੀਤੀ ਹੈ ਮੰਤਰੀ ਸਾਹਿਬ ਨੂੰ ਮੀਟ ਏਜੰਸੀਆਂ ਨੂੰ ਉਹ ਯੂਥ ਦਾ ਬਹੁਤ ਜ਼ਿਆਦਾ ਸਤਿਕਾਰ ਕਰਦੇ ਆ ਪਿਆਰ ਕਰਦੇ ਆ ਵੀ ਉਹਨਾਂ ਨੇ ਕਬੱਡੀ ਦਾ ਜਿਹੜਾ ਹੈਗਾ ਵੀ ਆਪਣੇ ਮੈਚ ਮੁੱਕਣੇ ਚਾਹੀਦੇ ਆ ਵੀ ਕਬੱਡੀ ਵਾਲਿਆਂ ਨੇ ਮਤਾ ਪਾ ਕੇ ਦਿੱਤਾ ਮੰਤਰੀ ਸਾਹਿਬ ਨੂੰ ਸਾਡੇ ਜਿੰਨੇ ਖਿਡਾਰੀ ਖੇਡਦੇ ਆ ਵਾਲੀਬਾਲ ਇਹ ਤਕਰੀਬਨ ਰਾਤਾਂ ਤੋਂ ਇਹ ਵੀ ਤੰਗ ਨੇ ਸਾਰੇ ਇਹਨਾਂ ਨੇ ਬੈਠ ਕੇ ਹੁਣ ਇੱਥੇ ਵਿਚਾਰ ਕੀਤੀ ਆ ਸਾਰਿਆਂ ਨੇ ਮੇਰੇ ਨਾਲ ਮੀਟਿੰਗ ਰੱਖਣ ਨੂੰ ਕਹਿੰਦੇ ਸੀ ਅਸੀਂ ਵੀ ਮੀਟਿੰਗ ਟਾਈਮ ਲੱਗੂਗਾ ਚਲੋ ਅੱਜ ਇੱਥੇ ਇਕੱਠੇ ਹੋਏ ਹੋਏ ਆ ਖਿਡਾਰੀ ਅਸੀਂ ਮੰਤਰੀ ਸਾਹਿਬ ਨੂੰ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਮੀਟਿੰਗ ਅਧਿਆਂ ਨੂੰ ਉਹਨਾਂ ਦੇ ਨਾਲ ਬੜੇ ਸਤਿਕਾਰਯੋਗ ਨੇ ਰਾਜਵੀਰ ਸਿੰਘ ਓਐਸਜੀ ਸਾਹਿਬ ਉਹਨਾਂ ਨੂੰ ਵੀ ਸਾਡੀ ਜਿਹੜੀ ਵਾਲੀਬਾਲ ਹੈ ਵੀ ਇਹ ਵੀ ਉਹਦੇ ਵਿੱਚ ਐਡ ਕੀਤੀ ਜਾਵੇ ਤਾਂ ਕਿ 8 ਵਜੇ ਨੂੰ ਸਾਰਾ ਫਾਈਨਲ ਹੋ ਜਾਵੇ ਤੇ ਸਾਰੇ ਖਿਡਾਰੀਆਂ ਨੇ ਅਸੀਂ ਰੈਣ ਨਾਲ ਪਾਸ ਕੀਤਾ ਵੀ ਰਾਤਾਂ ਨੂੰ ਰੋਂਦੇ ਹਾਂ ਬਹੁਤ ਨੁਕਸਾਨ ਹੁੰਦਾ ਨਵੇਂ ਮੁੰਡੇ ਖੇਡਦੇ ਨੇ ਵੀ ਜਿਹੜੀ ਵਾਲੀਬਾਲ ਦੀ ਗੇਮ ਹੈ ਇਹ ਵੀ ਵਿੱਚ ਪਾਉਣ ਲਈ ਅਸੀਂ ਸਿਫਾਰਸ਼ ਕਰਦੇ ਹਾਂ ਵੀ ਮੰਤਰੀ ਸਾਹਿਬ ਨੂੰ ਕਹਿ ਕੇ ਇਹਨੂੰ ਵਿੱਚ ਪਾਉਣਾ ਵਾਲੀਬਾਲ ਨੂੰ ਜਿਹੜੇ ਟੂਰਨਾਮੈਂਟ ਨੇ ਵਾਲੀਬਾਲ ਦੇ ਸ਼ਾਮ ਨੂੰ 8 ਵਜੇ ਤੋਂ ਬਾਅਦ ਰਾਤ ਨੂੰ ਉਹ ਬੰਦ ਹੋਣੇ ਚਾਹੀਦੇ ਆ ਵੀ ਸਾਨੂੰ ਕਿਸੇ ਪਲੇਅਰ ਤੇ ਕੋਈ ਕਾਰਵਾਈ ਹੁੰਦੀ ਆ ਤਾਂ ਪ੍ਰੋਸੀਜਰ ਜਿਵੇਂ ਵੀ ਹੁੰਦਾ ਸਾਰਾ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ
ਵੀ ਸਾਡੀ ਵਾਲੀਬਾਲ ਦੀ ਗੇਮ ਦੀ ਵਿੱਚ ਪਾ ਦੋ, 8 ਵਜੇ ਨੂੰ ਸਾਰਾ ਸਮਾਪਤ ਹੋਣਾ ਚਾਹੀਦਾ ਜਿਵੇਂ ਕਬੱਡੀ ਦਾ ਹੋਇਆ। ਇਸ ਕਰਕੇ ਅਸੀਂ ਇਕੱਠੇ ਹੋਏ ਸੀ। ਇੰਨੀਆਂ ਕੁ ਬੇਨਤੀਆਂ ਕਰਦੇ ਹਾਂ ਮੰਤਰੀ ਸਾਹਿਬ ਨੂੰ, ਇਹ ਬੇਨਤੀ ਹੈ ਸਾਡੀ ਵੀ ਅਸੀਂ ਰਾਤਾਂ ਨੂੰ ਰੋਲਦੇ ਹਾਂ, ਕਿਉਂਕਿ ਖਿਡਾਰੀ ਜਿੰਨਾ ਚਿਰ ਕਿਸੇ ਪਾਸੇ ਸਰਕਾਰ ਦਾ ਬਣਦਾ ਕੰਮ ਧਿਆਨ ਦੇਣਾ ਔਖਾ ਹੁੰਦਾ ਬਹੁਤ। ਜਿਵੇਂ ਕਬੱਡੀ ਦਾ ਕੰਮ ਹੋਇਆ, ਇਸ ਤਰ੍ਹਾਂ ਸਾਡਾ ਵਾਲੀਬਾਲ ਦੇ ਵੀ ਗੇਮ ਵਿੱਚ ਐਡ ਕੀਤੀ ਜਾਵੇ ਤਾਂ ਕਿ ਕੰਮ ਸਾਰਾ ਜਲਦੀ ਨਿਬੜਨ ਲੱਗ ਜਾਏ। ਇਹ ਬੇਨਤੀ ਕੀਤੀ ਹੈ ਮੰਤਰੀ ਸਾਹਿਬ ਨੂੰ, ਧੰਨਵਾਦ। ਬਹੁਤ ਬਹੁਤ ਧੰਨਵਾਦ ਜੀ, ਗੰਭੀਰ ਰੂਲ ਬਣਦੇ ਤੇ ਵਾਲੀਬਾਲ ਦੀ ਹੋਰ ਤਰੱਕੀ ਦੇ ਵਾਧੇ ਹੋਵੇਗੀ। ਇਹ ਰੂਲ ਜਿਹੜੇ ਤਾਂ ਲਾਗੂ ਹੋਣਗੇ ਜੇ ਖਿਡਾਰੀ ਦੀ ਸਾਥ ਹੋਣਗੇ, ਖਿਡਾਰੀਆਂ ਦੇ ਸਾਥ ਵਾਲੀ ਜਿਹੜੀ ਗੱਲ ਬਣਦੀ ਹੈ। ਸਾਡੇ ਕੌਮੀ ਪ੍ਰਧਾਨ ਜੀ ਝੋਲੇ ਵੀ ਹੋਣਗੇ, ਟਾਈਆਂ ਕੱਢਦੀਆਂ ਜੀ, ਆ ਜਾਓ ਸੇ ਦੇਖੋ। ਸਰਦਾਰ ਕੁਲਦੀਪ ਸਿੰਘ ਜੀ ਚਨੇਲ ਸਾਹਿਬ, ਬਹੁਤ ਵੱਡਾ ਮੈਸੇਜ ਕੱਢੀਏ। ਜਿੱਦਾਂ ਕਿ ਸਾਡੀ ਪ੍ਰਬੰਧਕੀ ਕਮੇਟੀ ਨੇ ਫੈਸਲਾ ਕੀਤਾ ਵੀ ਜਦੋਂ ਆਪਾਂ ਕਬੱਡੀ ਦੇ ਜਿਹੜੇ ਮੁਕਾਬਲੇ ਨੇ ਤਕਰੀਬਨ ਹੁਣ ਗੱਲ ਕਰੀਏ 7 ਵਜੇ ਤੱਕ, 7:30 ਤੱਕ ਟੋਟਲੀ ਫਰੈਸ਼ ਹੋ ਜਾਂਦੇ ਆ। ਬਹੁਤ ਵਧੀਆ ਮੈਸੇਜ ਦਿੱਤਾ ਸਰਦਾਰ ਗੁਰਪ੍ਰੀਤ ਸਿੰਘ ਜੀ ਗਿੱਲ ਸਾਹਿਬ ਮਾਤਾ ਪਾਸ ਕੀਤਾ ਵੀ ਆਪਾਂ ਜਿਹੜਾ ਸੁਝਾਅ ਬਹੁਤ ਹੀ ਵਧੀਆ ਦੱਸਦਾ ਵਾ ਜੀ ਵੀਰੇ, ਦੱਸਾਂਗੇ ਅਗਲੇ ਰਾਊਂਡ ਦੀਆਂ ਦੱਸਾਂਗੇ। ਰਾਤ ਨੂੰ ਮੁਸ਼ਕਿਲ ਹੋ ਜਾਂਦਾ। ਬਹੁਤ ਬਹੁਤ ਧੰਨਵਾਦ ਕੁਲਦੀਪ ਸਿੰਘ ਜੀ ਝਨੇਲ ਸਾਹਿਬ ਦਾ, ਗੁਰਪ੍ਰੀਤ ਸਿੰਘ ਜੀ ਗਿੱਲ ਸਾਹਿਬ ਦਾ, ਜਿਹਨਾਂ ਦੀ ਵੱਡੀ ਸੋਚ ਹੈ ਕਿ ਚੰਗੀ ਸੋਚ ਕਹਿੰਦੇ ਯਾਰ ਹਰ ਥਾਂ ਫਲਾਈ ਦੀ, ਫੁੱਲਾਂ ਦੀ ਕੀ ਰੀਸ ਕਰੋ ਟਾਣੀ ਜੋ ਫਲਾਈ ਦੀ, ਦਰਸ਼ਨ ਦੇਖ ਤੁਹਾਡੇ ਸੁੱਖੀ ਰੂਹਾਂ ਗਿਰ ਗਈਆਂ, ਸਭ ਉੱਤੇ ਮੇਹਰ ਸੱਚੇ ਪਾਤਸ਼ਾਹ ਦੀ ਚਾਹੀਦੀ। ਸੋ ਬਹੁਤ ਵਧੀਆ ਤੁਸੀਂ ਮੈਸੇਜ ਦਿੱਤਾ, ਇੱਕ ਵੱਡੀ ਸੇਧ ਦਿੱਤੀ ਹੈ ਕਿ ਵਾਲੀਬਾਲ ਤੋਂ ਜਿਹੜੇ ਲਾਸਟ 8 ਵਜੇ ਤੱਕ ਜਿਹੜੇ ਸਮਾਪਤ ਹੋਣੇ ਚਾਹੀਦੇ ਆ। ਬਹੁਤ ਬਹੁਤ ਧੰਨਵਾਦ, ਤਾਈਆਂ ਕੱਢੀਆਂ ਜਾ ਰਹੀਆਂ ਜੀ। ਜੇ ਕਿਸੇ ਵੀਰ ਨੇ ਤਾਈਆਂ ਵੇਖੀ ਤੇ ਆ ਜਾਣੀਆਂ ਨੇ, ਤਾਈਆਂ ਤੋਂ ਤਾਈਆਂ ਕੱਢਣ ਲੱਗੇ ਆ। 4 ਟੀਮਾਂ ਨੂੰ ਬਾਈ ਹੋਵੇਗੀ ਤੇ ਅੱਖਾਂ ਦੇ 4 ਜਿਹੜੇ ਮੈਟ ਹੋਣਗੇ ਜੀ। ਬਾਰਾਂ ਟੀਮਾਂ ਨੂੰ ਹੋਏ, 4 ਟੀਮਾਂ ਨੂੰ ਪਾਈ ਹੈ, 8 ਚਾਰ ਮਰਗਾ ਹੋ। ਹਾਂਜੀ ਹਾਂਜੀ ਬਾਈ, ਫਸਟ ਰਾਊਂਡ ਹੈ ਜੀ। ਸੋ
ਇਲੈਕਟ੍ਰੀਸ਼ੀਅਨ ਮੇਨ ਮੇਨ ਦੀ ਵੀ ਲਾਈਟਾਂ ਜ਼ਰੂਰ ਚੈੱਕ ਕਰ ਲਿਓ ਜੀ, ਇੱਕ ਵਾਰੀ ਲਾਈਟਾਂ ਨੇ ਜਿਹੜੀਆਂ ਜ਼ਰੂਰ ਤੁਸੀਂ ਸਵੇਰ ਦਾ ਸਰ ਬਹੁਤ ਵੱਡੇ ਪ੍ਰਬੰਧ ਨੇ, ਲਾਈਟਾਂ ਵਾਲਾ ਗੇਟ ਤੁਰਦਾ ਕਰਕੇ ਲਾਈਟਾਂ ਜ਼ਰੂਰ ਤੁਸੀਂ ਚੈੱਕ ਕਰ ਲਿਓ। ਇਹ ਤੋਂ ਬਾਅਦ ਜਿਹੜੇ ਮੁਕਾਬਲੇ ਪੂਰੇ ਚੋਟੀ ਨੇ, ਹੁਣ ਚੋਟੀ ਤੋਂ ਬਾਅਦ ਖੇਡੇ ਜਾਣੇ ਆ, ਫਿਰ ਕੁਆਟਰ ਫਾਈਨਲ ਦੀ ਗੱਲ ਕਰਾਂਗੇ, ਸੈਮੀ ਫਾਈਨਲ ਤੇ ਫਿਰ ਫਾਈਨਲ ਦੀ ਗੱਲ ਕਰਾਂਗੇ। ਫਸਟ ਪ੍ਰਾਈਜ਼ 21,000 ਰੁਪਏ ਦਿੱਤਾ ਜਾਣਾ, ਸੈਕਿੰਡ ਜਿਹੜਾ ਪ੍ਰਾਈਜ਼ ਆ ਉਹ 15,000 ਦਿੱਤਾ ਜਾਣਾ, ਤੇ ਥਰਡ ਪ੍ਰਾਈਜ਼ 3,500 ਤੇ ਚੌਥਾ ਜਿਹੜਾ ਪ੍ਰਾਈਜ਼ ਹੈ ਉਹ ਵੀ 3,100 ਰੁਪਏ ਦਿੱਤਾ ਜਾਣਾ। ਦਰਸ਼ਕ ਨੇ ਵੀ ਜਿਵੇਂ ਕਹਿ ਲਈ ਚੋਟੀ ਦੇ ਮਾਣ ਸਨਮਾਨ ਹੋਣਗੇ, ਅੱਜ ਇਸ ਖੇਡ ਮੇਲੇ ਵਿੱਚ ਜਿਹੜੇ ਪਲੇਅਰ ਵਧੀਆ ਪ੍ਰਦਰਸ਼ਨ ਕਰਨਗੇ ਉਹਨਾਂ ਨੂੰ ਵੀ ਵੱਡੇ ਪੱਧਰ ਤੇ ਜਿਹੜੇ ਮਾਣ ਸਨਮਾਨ ਕੀਤੇ ਜਾਣਗੇ। ਇਹ ਸਰਦਾਰ ਗੁਰਪ੍ਰੀਤ ਸਿੰਘ ਗਿੱਲ ਸਾਹਿਬ ਸਾਡੇ ਐਨਆਰਏ ਵੀਰ, ਉਹਨਾਂ ਦੀ ਵੱਡੀ ਸੋਚ ਹੈ ਵੀ ਸਾਰੇ ਪਲੇਅਰਾਂ ਦੇ ਜਿਹੜੇ ਮਾਣ ਸਨਮਾਨ ਵੱਡੇ ਲੈਵਲ ਤੇ ਕਰਾਂਗੇ। ਜੰਡਾਲੀ ਦਾ ਜਿਹੜਾ ਖੇਡ ਮੇਲਾ ਇਹ ਵੀ ਪੂਰੇ ਜੋਗਨ ਤੇ ਹੈ ਤੇ ਖੇਡਾਂ ਖੇਡ ਕੇ ਜੋਗਨ ਤੇ ਮੋਹ ਆਉਂਦਾ ਹੈ, ਖੇਡਾਂ ਨਾਲ ਖਿਡਾਰੀ ਦੀ ਸ਼ਾਨ ਬਣਦੀ, ਖੇਡਾਂ ਖੇਡਦੇ ਹੋਣ ਪ੍ਰਭੂ ਜਿਸ ਦੇਸ਼ ਦੀ ਇੱਜ਼ਤ ਬਿਆਨ ਬਣਦੀ, ਉਸ ਦੇਸ਼ ਦੀ ਇੱਜ਼ਤ ਬਿਆਨ ਬਣਦੀ। ਚੋਟੀ ਦਾ ਮੁਕਾਬਲੇ ਤੇ ਚੋਟੀ ਦਾ ਜਿਹੜਾ ਖੇਡ ਮੇਲਾ ਗੱਭਰੂ ਪੁੱਤ ਪੰਜਾਬ ਦੇ ਤੁਰਦੇ ਵੱਖਰੀ ਤੋਰ, ਗੱਭਰੂ ਪੁੱਤ ਪੰਜਾਬ ਦੇ ਤੁਰਦੇ ਵੱਖਰੀ ਤੋਰ, ਦਿਲਾਂ ਵਿੱਚ ਦਲੇਰੀਆਂ ਤੇ ਜੁੱਸਿਆਂ ਦੇ ਵਿੱਚ ਜ਼ੋਰ, ਦਿਲਾਂ ਵਿੱਚ ਦਲੇਰੀਆਂ ਤੇ ਜੁੱਸਿਆਂ ਦੇ ਵਿੱਚ ਜ਼ੋਰ। ਆਉਣ ਕਰਕੇ ਚੋਟੀ ਦੇ ਮੁਕਾਬਲੇ ਖੇਡ ਦਾ ਮੁਕਾਬਲੇ ਵਿੱਚ ਆਪਾਂ ਤੱਕ ਰਹੇ ਹਾਂ, ਸੋ ਅਸੀਂ ਬਹੁਤ ਵਾਰ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ ਜਿੰਨੇ ਵੀ ਸਾਡੇ ਚੈਨਲ ਵਾਲੇ ਵੀਰ ਅੱਜ ਨੂੰ ਖੇਡ ਮੇਲੇ ਨੂੰ ਆਰਗੇਨਾਈਜ਼ ਕਰ ਰਹੇ ਨੇ। ਪਰਮੇ ਸਕੋਰ ਕੀ ਹੋ ਗਿਆ ਵੀਰੇ? ਬਾਜੀ ਬਾ ਐ ਕਹਿੰਦੇ ਮੰਤਰੀ ਸ਼ਹੀਦ ਨੇ ਬੇਨਤੀ ਨੂੰ ਪ੍ਰਵਾਨ ਕੀਤਾ, ਲਾਈਟਾਂ ਨੂੰ ਵੀ ਕੀਤਾ 18, ਸੋ ਬਹੁਤ ਵੱਡਾ ਧੰਨਵਾਦ ਹੈ ਸਾਰੇ ਭਰਾਵਾਂ ਦਾ। 10 ਕਿਉਂਕਿ ਜਿੰਮੇਵਾਰੀ 12 ਦਾ ਸਕੋਰ ਹੈ ਵੀਰੇ, ਗੁਰਪ੍ਰੀਤ ਸਿੰਘ ਗਿੱਲ ਸਾਹਿਬ ਜਿੰਮੇਵਾਰੀ ਵੱਡੀ ਹੈ, ਸਰਦਾਰ ਕਰਮਜੀਤ ਸਿੰਘ ਜੀ ਸੈਕਟਰੀ ਸਾਹਿਬ ਦੇਵਤਾ ਵਾਲੇ ਉਹ ਵੀ ਵੱਡੀ ਜਿੰਮੇਵਾਰੀ ਦਵਾ ਰਹੇ ਨੇ, ਔਰ ਮਨਦੀਪ ਵੀਰਾਂ ਦਾ ਧੰਨਵਾਦ, ਹਰਜੀਤ ਵੀਰਾਂ ਦਾ ਧੰਨਵਾਦ। ਲਾਸਟ ਪਾਰਟ ਹੈ ਵੀਰੇ, ਸਰਦਾਰੀ ਦਾ ਗੇਮ ਪਾਰਟ ਹੈ ਚੈਨਲ ਵਾਲ ਦੇ ਮਹਿਲ ਖੁਰਸਾ, ਇਹ ਟੀਮਾਂ ਵੀਰੇ ਆਏ ਵੀਰੇ ਦੋਨ ਭੋਗਣ ਪੌਂਦੀ ਦੇ ਪਹਿਲਾਂ ਬਹੁਤ ਬਹੁਤ ਧੰਨਵਾਦ ਮੇਰੇ ਵੀਰਾਂ ਦਾ। ਮਾਸੂਮ ਤਿੰਤਪਾਲ ਸਿੰਘ ਜੀ ਜਿਨ੍ਹਾਂ ਦਾ ਸਿੱਖਿਆ ਦੇ ਖੇਤਰ ਵਿੱਚ ਇੱਕ ਵੱਡਾ ਨਾਂ ਹੈ, ਉਹ ਵੀ ਵਿਸ਼ੇਸ਼ ਤੌਰ ਤੇ ਇਹਨਾਂ ਖੇਡਾਂ ਦਾ ਆਨੰਦ ਮਾ ਰਹੇ ਨੇ। ਮਾਸੂਮ ਜੀ ਸਾਡੇ ਤਿੰਤਪਾਲ ਸਿੰਘ ਜੀ ਜਿੱਤ ਗਈ ਮੇਰੇ ਵੱਲੋਂ ਵੱਡਾ ਧੰਨਵਾਦ, ਬਿੰਦਰ ਜੰਡਾਲੀ ਨਿੰਦਰ ਜੰਡਾਲੀ ਜਿਸ ਨਾਲ ਉਹਨਾਂ ਨੇ ਆਪਣੇ ਸਮੇਂ ਵਿੱਚ ਤਕੜੀ 2 ਨੰਬਰ ਤੇ ਲਾਈ ਵੀਰੇ ਟਾਈਮ ਆਫ ਪੰਜਾਬ ਭੇਜਾ ਰੁਪਇਆ ਤੇ
ਜਿਹੜਾ ਚੌਥਾ ਪ੍ਰਾਈਜ਼ ਆ ਉਹ ਵੀ 3100 ਰੁਪਏ ਵਰਤਾ ਜਾਣਾ। ਇਸ ਤੋਂ ਇਲਾਵਾ ਸ਼ਾਨਦਾਰ ਮੋਮੈਂਟੋ ਵੱਡੇ ਕੱਪ ਤਿਆਰ ਕੀਤੇ ਨੇ 600 ਰੁਪਏ, ਇਹ ਵੀ ਬੜੀ ਖੁਸ਼ੀ ਦੀ ਗੱਲ ਹੈ, ਬੜੇ ਮਾਣ ਵਾਲੀ ਗੱਲ ਹੈ। ਹੁਣ ਵੇਖਣਾ ਵੀ ਇਹ ਜਿਹੜੇ ਕੱਪ ਨੇ ਇਹ ਕਿੱਧਰ ਨੂੰ ਜਾਣਗੇ, ਹਰਿਆਣਾ ਦੀ ਗੱਲ ਹੋਊਗੀ ਜਾਂ ਫਿਰ ਪੰਜਾਬ ਦੀ ਗੱਲ ਹੋਊਗੀ। ਬਹੁਤ ਹੀ ਸ਼ਾਨਦਾਰ ਮੋਮੈਂਟੋ ਤਿਆਰ ਕੀਤੇ ਨੇ ਸਰਦਾਰ ਗੁਰਪ੍ਰੀਤ ਸਿੰਘ ਜੀ ਗਿੱਲ ਸਾਹਿਬ, ਸਰਦਾਰ ਕਰਮਜੀਤ ਸਿੰਘ ਜੀ ਗਿੱਲ ਸਾਹਿਬ, ਸਰਦਾਰ ਤਜਿੰਦਰ ਸਿੰਘ ਜੀ ਸੈਕਟਰੀ।